जस कल बातें सारे दर्शकों का बहुत बहुत स्वागत है। सारा नू अरविंद कौर दी प्यार भरी सत श्री अकाल जी। थैंक यू सो मच फॉर जॉइनिंग मी। बहुत आराम नाल प्यार नाल टीवी दे मूहरे होके बैठ जाओ। बढ़िया गल्लां करन वालियां ने अज जिन्हां दे नाल गल हुई है वो गल करन तो पहले मैं सारियां नू एक बारी फिर रिमाइंड कर दें। असी बड़ी बारी ये चीज़ कही भी है कि असी जदों एक यू नो ईमेल फोन जो भी सानू कोई लिखता है उन्हां नाल गल कर रहे होंदे हां ते बड़े सारे जिहड़े केसिस हैं वो रिलेट करदे हां उहदे नाल। वो उन्हां नू लगदा है कि साडी कहानी है और कई बारी तो शो ते आप आके लोगों ने कहा कि ये तो एग्जैक्टली मेरी कहानी है क्योंकि देखा जाए तो सुख दुख सारिया स्टोरिया जिहड़ियां है ना वो मुड़ तुड़ के उही रिलेशनशिप्स उही सारिया चीज़ों के विच ही घूम रही। सो नवियां नहीं ने पर असी उहदे नाल मुकाबला किवें करदे हां असी उहनां नाल डील किवें करदे हां वो अलग हो जाता है तां फिर साड़ियां स्टोरियां बदलदियां ने। असली सिचुएशनस तो बहुत ज़्यादा नहीं है। असी ऑलमोस्ट ये 10वां साल है कि गलबात सिर्फ मेरे नाल जिहड़ा तुसी कर रहे हो इन्नियां मतलब रेपिटेशनस भी होईयां होणियां पर कोई ऐसा केस नहीं जिहड़ा एग्जैक्टली सेम होया होए। सो बड़े बंदे बड़ी फीडबैक ये भी आती है कि कभी कॉल नहीं की सुनते जरूर हाँ पर किन्निया ज़्यादा साढ़े सवाल सानू किसी होर दे केस करके मिल गए। कोई होर तुसी केस किया सी उदे तो मैं ये सीख लिया ए मेरी भी इशू सी। सो ये सारिया गल्लां करके ही अज मैं मिडल ऑफ द डे एक कमिटमेंट मैं की हुई है भी हाँ इतने आना है तो सारे नाल बैठ के गल करनी है क्योंकि सिर्फ एक एक फैमिली नाल गल नहीं हो रही एट अ टाइम बड़िया नाल गल हो रही है। सो सारे इस चीज़ नू जरूर समझन कि कई बारी अगर थानू लगता भी है कि ओहो ये तो मेरी स्टोरी है रादर दैन उन्हूं बैड फील करन नू देखो बड़ी दुनिया नाल स्टोरी है। पहली गल तो कि तुसी कल्ले नहीं हो बड़े सारे यो जे हैं। दूसरा उस तो की सीखन नू मिलता है की चीज़ असी उहदे ते किहदे ते फोकस करिए किहदे ते एम्फोसाइज करिए होर किसी चीज़ वल ध्यान देण ते बहुत जरूरी है। सो एंड सारे लिखण वालियां नू भी और सुनण वालियां नू भी मैं दोबारा याद करा दां कि साडी कॉन्फिडेंशियलिटी कि साडी यू नो कोई सानू पुछदा है कि हाँ जी सा मेरी वाइफ ने लिखा है मेरी मदर ने लिखा है मेरे फ्रेंड ने नहीं लिखा मेरे अगेंस्ट नहीं लिखा असी कदी भी किसी नू कोई नहीं दसते क्योंकि सब तो पहली प्रायोरिटी साडी कॉन्फिडेंशियलिटी है। सो यू नो वो मैं जरूर अज दोहराना चाहती सी। बाकी जिहड़ी अज दी गल हुण कई वारी सानू लगदा है कि असी साडे कोल जिहड़ा सवाल कर रहा हुंदा है ना जिवें अज दी गल है ये किसी वीर ने सानू कॉल कीती है और कहिंदे ने कि मैनू समझ नहीं आंदी मेरी इहनां दे 3 बच्चे ने और इह वी हैगा 8 साल दे विच मतलब 9 साल विआह होए ने 8 वड्डा जिहड़ा पुत्तर है वह 8 साल दा है उस तो थले थले 3 बच्चे ने। सो 3 बच्चे 8 सालां च वाइफ किन्नी मैं पहले भी जिक्र करती हुंदी हां काफ़ी ज़्यादा जिहड़ियां है ना ओवरवेलमिंग टाइम हुंदा इत्थे क्योंकि न्यूक्लियर फैमिलीज़ हैं पेरेंट्स कदी आंदे ने हेल्प करदे ने पर चले जांदे ने। सो काफ़ी ज़्यादा काम जिहड़ा है कि हो जांदा है बट ये हसबेंड जिहड़े हैं वो साडे नाल बड़ी डिटेल च इन्होंने गल की एंड आई रियली एप्रीशिएट कि उन्होंने कॉल की है। कहिंदे कि पता नहीं सब कुछ देंदा सब कुछ प्रोवाइड करदा फैमिली नू पर मेरी वाइफ है ना जिहड़ी हमेशा चिक चिक करदी ही रहिंदी है। सो ओवरऑल मैं सारी उन्हां दी गल सुनी उन्होंने अपनी होर खुल के गल्लां कीतियां कहिंदे कि कुछ ना कुछ बस कंप्लेन करदी रहेगी क्वेश्चन इन्नी पुछती है इंज क्यों गए सी उत्थे क्यों गए सी ओ की होया। सो बड़ी मतलब नैगिंग है जिहड़ी कि असी यू नो ऑफकोर्स असी सारिआं नू कहिंदे आ कि प्लीज़ इंसान जिहड़ा भी भावें हसबेंड है वाइफ है जॉब्स कर रहे हैं बिजनेस कर रहे हैं कमाण की कोशिश कर रहे हैं प्रोवाइडर बन रहे हैं पूरी कोशिश कर रहे हैं कि थानू सारी तरह दी खुशियां ते कंफर्ट्स देन ते तुसी मतलब थोड़ा नरमी नाल पेश आओ तरीके नाल पेश आओ जो आंदे ही आंदे हैं तो एकदम क्वेश्चन की बुछार ना छोड़ दो। बट गल्लां च ये भी पता लग्या कि आप ही वो कह रहे ने कि मैं फलानी चीज़ उन्होंने नहीं दसता क्योंकि फिर वो 500 सवाल करेगी
ਫਿਰ ਉਹਨਾਂ ਨੇ ਹੋਰ ਗੱਲਾਂ ਕੀਤੀਆਂ ਕਿ ਮੈਂ ਇਹ ਚੀਜ਼ ਵੀ ਨਹੀਂ ਉਹਨਾਂ ਨੂੰ ਦੱਸੀ ਹੋਈ ਕਿਉਂਕਿ ਫਿਰ ਉਹ ਸਵਾਲ ਕਰੇਗੀ। ਸੋ ਕਹਿਣਾ ਬੜਾ ਔਖਾ ਹੈ ਕਿ ਉਹ ਸਵਾਲ ਜ਼ਿਆਦਾ ਕਰਦੀ ਸੀ ਇਸ ਪਿੱਛੇ ਤੁਸੀਂ ਦੱਸਣਾ ਛੋੜਤਾ, ਜਾਂ ਫਿਰ ਤੁਸੀਂ ਦੱਸਦੇ ਨਹੀਂ ਸੀ। ਇੱਕ ਸੀਕ੍ਰੇਸੀ ਬੜੀ ਵੱਡੀ ਕਮਜ਼ੋਰੀ ਹੈ ਮੈਰਿਜ ਦੇ ਵਾਸਤੇ, ਬੌਂਡ ਵਾਸਤੇ। ਇੱਕ ਖੁੱਲ੍ਹ ਕੇ ਆਪਣੇ ਇੱਕ ਦੂਜੇ ਨਾਲ ਨਾ ਗੱਲ ਕਰਨਾ, ਇਹ ਬੜੀ ਕਹਿੰਦੇ ਨੇ ਨਾ ਕਿ ਦੁਸ਼ਮਣ ਹੈ ਇੱਕ ਅੱਛੀ ਮੈਰਿਜ ਦੀ। ਸੋ ਕਹਿ ਨਹੀਂ ਸਕਦੇ ਕਿ ਤੁਸੀਂ ਕਿਉਂਕਿ ਦੱਸਦੇ ਨਹੀਂ ਸੀ, ਕੋਈ ਚੀਜ਼ਾਂ ਤੁਸੀਂ ਐਸੀ ਕਰਦੇ ਸੀ ਜਿਹੜੀ ਉਹਨਾਂ ਨੂੰ ਵਾਈਫ ਨੂੰ ਨਹੀਂ ਦੱਸਦੇ ਸੀ, ਇਸੀ ਪਿੱਛੇ ਉਹਨਾਂ ਦੇ ਮਨ 'ਚ ਤਰ੍ਹਾਂ ਤਰ੍ਹਾਂ ਦੇ ਸਵਾਲ ਆਉਂਦੇ ਹਨ ਅਤੇ ਉਹ ਕਰਦੇ ਹੈ। ਸੋ ਇਹ ਕਹਿਣਾ ਬੜਾ ਔਖਾ ਹੈ ਕਿ ਕਿਹੜੀ ਚੀਜ਼ ਪਹਿਲੇ ਆਈ, ਪਰ ਰਾਈਟ ਨਾਓ ਸਿਚੁਏਸ਼ਨ ਜਿਹੜੀ ਹੈ ਉਹ ਇੱਕ ਤਰ੍ਹਾਂ ਨਾਲ ਵਿਗੜ ਗਈ ਹੈ, ਕਿਉਂਕਿ ਉਹ ਬਹੁਤ ਜ਼ਿਆਦਾ ਪੁੱਛਦੇ ਨੇ, ਬਹੁਤ ਜ਼ਿਆਦਾ ਬੋਲਦੇ ਨੇ, ਸ਼ੀ ਇਜ਼ ਨੈਵਰ ਟਰਸਟਿੰਗ ਹਿਮ। ਅਤੇ ਇਹਨਾਂ ਦੀ ਗੱਲਾਂ ਤੋਂ ਸਾਰੀਆਂ ਤੋਂ ਇਹ ਵੀ ਸਮਝ ਆਇਆ ਕਿ ਇਹਨਾਂ ਨੇ ਬੜੀਆਂ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਦੀਆਂ ਕੀਤੀਆਂ, ਖਾਸ ਤੌਰ 'ਤੇ ਫਾਈਨੈਂਸ਼ੀਅਲ, ਖਾਸ ਤੌਰ 'ਤੇ ਜਿਹੜੀ ਫਾਈਨੈਂਸ਼ੀਅਲ ਸੀਕ੍ਰੇਸੀ ਹੈ ਉਹ ਬਹੁਤ ਵੱਡੀ ਦੁਸ਼ਮਣ ਹੈ ਮੈਰਿਜ ਦੀ। ਸੋ ਇਹ ਬੜਾ ਆਰਾਮ ਨਾਲ ਇਹ ਮੰਨਦੇ ਪਏ ਨੇ। ਮਤਲਬ ਇੱਕ ਹੋਰ ਜਿਹੜੀ ਓਬਜ਼ਰਵੇਸ਼ਨ ਮੈਂ ਕੀਤੀ ਕਿ ਇੰਨੇ ਆਰਾਮ ਨਾਲ ਮੈਨੂੰ ਦੱਸ ਰਹੇ ਸੀ ਕਿ ਮੈਂ ਉਹਨੂੰ ਇਹ ਵੀ ਨਹੀਂ ਦੱਸਿਆ ਹੋਇਆ ਬੈਂਕ ਅਕਾਊਂਟ, ਮੈਂ ਉਹਨੂੰ ਇਸ ਬਿਜ਼ਨਸ ਦਾ ਨਹੀਂ ਦੱਸਿਆ ਹੋਇਆ, ਮੈਂ ਫਲਾਣੇ ਨੂੰ ਪੈਸੇ ਦਿੰਦਾ, ਫਲਾਣੀ ਮੇਰੀ ਪ੍ਰੋਪਰਟੀ ਦੇ ਵਿੱਚ ਬੈਨੀਫਿਸ਼ਰੀ ਜਿਹੜਾ ਹੈ, ਜਿਹੜਾ ਮਤਲਬ ਅਗਰ ਬਾਈ ਚਾਂਸ ਮੈਨੂੰ ਕੁਛ ਹੋ ਜਾਂਦਾ ਤਾਂ ਕਿਹਨੂੰ ਮਿਲੇਗੀ ਉਹ ਮੇਰੇ ਬੱਚੇ ਔਰ ਮੇਰੀ ਵਾਈਫ ਨਹੀਂ ਹੈ, ਸੋ ਉਹ ਕੋਈ ਹੋਰ ਹੈ। ਸੋ ਇਹ ਸਾਰੀਆਂ ਚੀਜ਼ਾਂ ਵਾਈਫ ਨੂੰ ਨਹੀਂ ਦੱਸੀਆਂ ਹੋਈਆਂ। ਸੋ ਉਹ ਇੰਨੀ ਨੋਰਮਲ ਵੇ ਨਾਲ ਆਪਣੀ ਗੱਲ ਇਹ ਦੱਸ ਰਹੇ ਸੀ ਕਿ ਮੈਨੂੰ ਤਾਂ ਇਹ ਕਰਨਾ ਹੀ ਪੈਂਦਾ ਕਿਉਂਕਿ ਮੈਂ ਇੰਨਾ ਸਾਰਾ ਕਮਾ ਰਿਹਾ ਔਰ ਫਿਰ ਵੀ ਚਿੱਕ ਚਿੱਕ ਕਰ ਰਹੀ ਹੁੰਦੀ ਹੈ। ਸੋ ਓਵਰਆਲ ਕਹਿਣ ਦਾ ਭਾਵ ਸਿਰਫ ਇਹ ਹੈ ਕਿ ਇਹ ਜਿਹੜਾ ਹੁਣ ਮੈਂ ਭਾਵੇਂ ਗੱਲ ਤਾਂ ਉਹਨਾਂ ਦੇ ਵਾਸਤੇ ਕਰਨੀ ਸੀ ਕਿ ਵਾਈਫ ਜਿਹੜੀ ਨੈਗਿੰਗ ਹੈ, ਬਹੁਤ ਕੁਸ਼ਚਨਸ ਪੁੱਛਦੀ ਹੈ, ਸਾਰਿਆਂ ਨੂੰ ਉਹ ਪੁੱਛ ਰਹੇ ਨੇ ਕਿ ਮੈਂ ਕੀ ਕਰਾਂ, ਬਟ ਗੱਲ ਪੂਰੀ ਖੁੱਲ੍ਹੇ ਬਿਨਾਂ ਕਦੀ ਨਹੀਂ ਆਉਂਦੀ। ਸੋ ਇਹ ਵੀ ਉਹਨਾਂ ਨੂੰ, ਕਿਉਂਕਿ ਉਹ ਸਾਨੂੰ ਦੇਖ ਰਹੇ ਨੇ ਅੱਜ, ਤੁਸੀਂ ਸਾਰਿਆਂ ਨੂੰ ਵੀ ਇਹ ਮੈਂ ਰਿਕੁਐਸਟ ਕਰਾਂਗੀ ਕਿ ਪਿਆਰ ਨਾਲ ਬਿਨਾਂ ਜਜਮੈਂਟਲ ਹੋਏ ਇਹਨਾਂ ਨਾਲ ਵੀ ਗੱਲ ਕਰੋ ਜਿਨ੍ਹਾਂ ਨੇ ਸਾਨੂੰ ਕਾਲ ਕੀਤੀ ਹੈ, ਕਿਉਂਕਿ ਉਹਨਾਂ ਨੇ ਦੱਸਿਆ ਕਿ ਉਹ ਫਾਈਨੈਂਸ਼ੀਅਲ ਬਹੁਤ ਜ਼ਿਆਦਾ ਸੀਕ੍ਰੇਸੀ ਆਪਣੀ ਵਾਈਫ ਤੋਂ ਰੱਖਦੇ ਨੇ। ਸੋ ਬੜੇ ਕੋਈ ਐਸੇ ਬੈਂਕ ਅਕਾਊਂਟਸ ਨੇ ਜਿਹੜੇ ਉਹਨਾਂ ਨਹੀਂ ਸ਼ੇਅਰ ਕਰਦੇ, ਜਿਹੜੇ ਆਪਣੇ ਨਾਮ ਰੱਖੇ ਹੋਏ ਆ, ਉਸ ਵਾਈਫ ਨੂੰ ਨਹੀਂ ਪਤਾ। ਸੋ ਇਹ ਸਾਰੀਆਂ ਚੀਜ਼ਾਂ ਜ਼ਰੂਰ ਕਾਲ ਕਰਕੇ ਗੱਲ ਕਰੋ ਇਹ ਦੋਨੋਂ ਹਸਬੈਂਡ ਵਾਈਫ ਦੇ ਨਾਲ, ਤਾਂ ਕਿ ਇੱਥੋਂ ਦੀ ਟਰਨ ਹੋ ਜਾਏ, ਇੱਕਦਮ ਜਿਹੜਾ ਰਿਲੇਸ਼ਨਸ਼ਿਪ ਹੈ ਨਾ ਟਰਨ ਹੋ ਜਾਏ, ਇਹਨਾਂ ਨੂੰ ਸਮਝ ਆਏ ਕਿ ਨਾ ਤਾਂ ਬਹੁਤ ਜ਼ਿਆਦਾ ਨੈਗਿੰਗ ਕੁਐਸਚਨਸ ਕਿਸੇ ਨੂੰ ਚੰਗੇ ਲੱਗਦੇ ਨੇ ਅਤੇ ਨਾ ਹੀ ਸੀਕ੍ਰੇਸੀ ਦੂਸਰੇ ਇਨਸਾਨ ਨੂੰ ਅੱਛੀ ਲੱਗਦੀ ਹੈ। ਐਂਡ ਹਮੇਸ਼ਾ ਇਹ ਹੁੰਦਾ ਕਿ ਫਾਈਨੈਂਸ਼ੀਅਲ ਸੀਕ੍ਰੇਸੀ ਜਿਹੜੀ ਹੈ ਉਹ ਡਿਸਟਰਸਟ ਨੂੰ ਲੀਡ ਕਰਦੀ ਹੈ, ਮਤਲਬ ਫਿਰ ਤੁਹਾਨੂੰ ਟਰੱਸਟ ਨਹੀਂ ਰਹਿੰਦਾ ਕਿ ਉਹ ਅਗਰ ਮੈਨੂੰ ਇਹ ਨਹੀਂ ਦੱਸ ਰਹੇ ਤਾਂ ਪਤਾ ਨਹੀਂ ਫਿਰ ਹੋਰ ਕੀ ਛੁਪਾ ਰਹੇ ਹੋਣੇ। ਸੋ ਇਹ ਜਿਹੜੀ ਫੀਲਿੰਗ ਹੈ ਨਾ, ਸਪੈਸ਼ਲੀ ਇੱਕ ਇੰਟੀਮੇਟ ਰਿਲੇਸ਼ਨਸ਼ਿਪ ਵਿੱਚ, ਇੱਕ ਸਪਾਊਸ ਹਸਬੈਂਡ ਐਂਡ ਵਾਈਫ ਦੇ ਵਿੱਚ, ਉਹ ਬੜੀ ਕੌਸਟਿਕ ਹੈ, ਮਤਲਬ ਬਹੁਤ ਨੁਕਸਾਨ ਹੋ ਸਕਦਾ ਉਸ ਚੀਜ਼ ਦਾ। ਸੋ ਜ਼ਰੂਰ ਕਾਲ ਕਰੋ ਇਸ ਦੋਨੋਂ ਮੀਆਂ ਬੀਵੀ ਨੂੰ, ਜ਼ਰੂਰ ਕਾਲ ਕਰਕੇ ਗੱਲ ਕਰੋ, ਕਿਉਂਕਿ ਉਹਨਾਂ ਨੇ, ਮੈਂ ਕਿਉਂ ਕਹਿ ਰਹੀ ਹਾਂ ਕਿ ਦੋਨੋਂ ਵਾਚ ਕਰ ਰਹੇ ਨੇ, ਕਿਉਂਕਿ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਉਹਨਾਂ ਨੂੰ ਤੁਸੀਂ ਮੈਨੂੰ ਕਹਿ ਰਹੇ ਹੋ ਕਿ ਫਾਈਨੈਂਸ਼ਲੀ ਤੁਸੀਂ ਨਹੀਂ ਹੋਇਆ, ਅਤੇ ਮੈਂ ਤਾਂ ਇਹ ਤਾਂ ਸ਼ੋਅ 'ਤੇ ਬੋਲਾਂਗੀ, ਅਤੇ ਉਹ ਅਗਰ ਵਾਈਫ ਦੇਖੇਗੀ ਤਾਂ ਕਹਿੰਦੇ ਨੇ ਕਿ ਉਹਨੂੰ ਇੱਕ ਦੋ ਚੀਜ਼ਾਂ ਤਾਂ ਮੈਨੂੰ ਪਤਾ ਹੈ, ਉਹਨਾਂ ਨੂੰ ਪਤਾ ਹੈ ਕਿ ਮੈਂ ਇੰਜ ਹੀ ਰੱਖਿਆ ਹੋਇਆ, ਮਤਲਬ ਮੈਂ ਬਾਅਦ ਵਿੱਚ ਗੱਲ ਨਿਕਲ ਆਈ ਸੀ, ਪਹਿਲੇ ਮੈਂ ਨਹੀਂ ਦੱਸੀ ਸੀ, ਪਰ ਫਿਰ ਬਾਅਦ 'ਚ ਨਿਕਲ ਆਈ ਸੀ, ਕਿਉਂਕਿ ਕਈ ਵਾਰੀ ਤਾਂ ਮੈਂ ਤਾਂ ਵੀ ਨਹੀਂ ਦੱਸਦਾ ਕਿ ਫਿਰ ਇੰਨਾ ਕੁਛ ਪੁੱਛੇਗੀ ਕਰੇਗੀ ਉਹਦਾ ਕੀ ਜਵਾਬ ਦਿਓ, ਅਤੇ ਉਸ ਤੋਂ ਅੱਛਾ ਕਿ ਉਹਨੂੰ ਦੱਸੇ ਬਿਨਾਂ ਹੀ ਕਰਦੇ ਰਹੋ। ਸੋ ਇਨ ਅ ਵੇ ਹੀ ਵਾਜ਼ ਓਪਨ ਟੂ ਇਟ, ਵਿਚ ਇਜ਼ ਰੀਅਲੀ ਕਮੈਂਡੇਬਲ, ਮੈਂ ਬੜਾ ਐਪਰੀਸ਼ੀਏਟ ਕਰਦੀ ਹਾਂ ਇਸ ਚੀਜ਼ ਦਾ ਕਿ ਅੱਜ ਉਹਨਾਂ ਨੇ ਕਿਹਾ ਕਿ ਠੀਕ ਹੈ, ਮੈਂ ਉਹਨਾਂ ਨੂੰ ਪਹਿਲੇ ਹੀ ਕਿਹਾ ਕਿ ਦਿਸ ਇਜ਼ ਰੋਂਗ, ਮੈਰਿਜ ਦੇ ਵਿੱਚ ਇਹ ਨਹੀਂ ਹੋਣਾ ਚਾਹੀਦਾ, ਅਤੇ ਕਹਿੰਦੇ ਨੇ ਕਿ ਅੱਛਾ ਠੀਕ ਹੈ, ਕਈ ਚੀਜ਼ਾਂ ਬਾਹਰ ਨਿਕਲ ਆਈਆਂ, ਮੈਂ ਮੰਨਦਾ ਹੋ ਸਕਦਾ ਤਾਂ ਹੀ ਉਹਦਾ ਜਿਹੜਾ ਮੇਰੇ ਉੱਤੇ ਟਰੱਸਟ ਹੈਗਾ ਉਹ ਘੱਟ ਗਿਆ ਹੋਏ, ਪਰ ਹੁਣ ਤੋਂ ਮੈਂ ਕੋਸ਼ਿਸ਼ ਕਰਾਂਗਾ, ਪਰ ਤੁਸੀਂ ਦੋਨਾਂ ਨੂੰ ਅਸੀਂ ਦੋਨੋਂ ਮਿਲ ਕੇ ਬੈਠ ਕੇ ਗੱਲ ਕਰਾਂਗੇ, ਤੁਸੀਂ ਪਲੀਜ਼ ਬੈਠ ਕੇ ਸਾਡੀ ਇੱਥੋਂ, ਮੈਂ ਜਾਂ ਤਾਂ ਮੇਰਾ ਬਿਲਕੁਲ ਟੁੱਟਣਾ ਹੈ ਵਿਆਹ ਕਿਉਂਕਿ ਮੇਰੀ ਬੱਸ ਹੋ ਗਈ ਹੈ, ਜਾਂ ਫਿਰ ਅਗਰ ਮੋੜਾ ਖਾਣਾ ਹੈ ਤਾਂ ਫਿਰ ਮਤਲਬ ਲੈਟ ਮੀ ਟਰਾਈ। ਸੋ ਦੋਨੋਂ ਬੈਠ ਕੇ ਦੇਖ ਰਹੇ ਨੇ ਸਾਡਾ ਸ਼ੋਅ, ਰਿਸਪੋਂਸੀਬਿਲਿਟੀ ਸਾਡੇ ਉੱਤੇ ਬਹੁਤ ਇੰਝ ਲੱਗਦਾ ਹੈ ਕਿ ਭਾਰ ਹੈ ਉਸ ਚੀਜ਼ ਦਾ, ਬਟ ਨੋ ਪ੍ਰੋਬਲਮ, ਵੀ ਆਰ ਰੈਡੀ ਟੂ ਟੇਕ ਦਿਸ ਰਿਸਪੋਂਸੀਬਿਲਿਟੀ। ਅਤੇ ਤੁਸੀਂ ਸਾਰਿਆਂ ਨੇ ਜ਼ਰੂਰ ਕਾਲ ਕਰਨੀ ਹੈ ਇਸ ਮੀਆਂ ਬੀਵੀ ਨੂੰ, ਜ਼ਰੂਰ ਬੈਠ ਕੇ ਪਿਆਰ ਨਾਲ ਗੱਲ ਸਮਝਾਉਣੀ ਹੈ। ਐਂਡ ਮੈਂ ਇੰਝ ਕਰਦੀ ਹਾਂ, ਤੁਸੀਂ ਸੋਚ ਕੇ ਰੱਖੋ ਆਪਣਾ ਬਰੀਫਲੀ ਕੀ ਕਹਿਣਾ ਹੈ, ਗੱਲ ਜ਼ਰੂਰ ਕਰੋ, ਕਾਲ ਜ਼ਰੂਰ ਮਿਲਾ ਕੇ ਰੱਖੋ। ਮੈਂ ਲੈਂਦੀ ਹਾਂ ਇੱਕ ਛੋਟੀ ਜਿਹੀ ਬ੍ਰੇਕ।
ਸਾਰਿਆਂ ਦਾ ਫਿਰ ਸਵਾਗਤ ਹੈ। ਮੇਰੇ ਕੋਲ ਇੱਕ ਮੈਸੇਜ ਪਹਿਲੇ ਹੀ ਆ ਚੁੱਕਾ ਹੈ ਸਟੋਰੀ ਦੱਸਣ ਤੋਂ ਬਾਅਦ ਹੀ ਕਿ ਬਿਲਕੁਲ ਮੇਰੀ ਵੋਟੀ ਵੀ ਇੰਜ ਹੀ ਕਰਦੀ ਹੈ। ਸੋ ਪਲੀਜ਼ ਬਦਨਾਮ ਹੈਗੇ ਹਾਂ ਅਸੀਂ ਕਿ ਅਸੀਂ ਸਾਰਾ ਟਾਈਮ ਇੱਕ ਤਰ੍ਹਾਂ ਨਾਲ ਨੈਗਿੰਗ ਜਿਹਨੂੰ ਕਹਿੰਦੇ ਹਾਂ ਨਾ, ਇਰੀਟੇਟ ਕਰਨਾ, ਹਰ ਚੀਜ਼ 'ਚ ਕੁਸ਼ਚਨ ਪੁੱਛਣਾ, ਵਿਸ਼ਵਾਸ ਨਾ ਕਰਨਾ, ਨਹੀਂ ਇੰਜ ਕਿਉਂ ਕੀਤਾ, ਐਂਡ ਫਿਰ ਕੋਂਸਟੈਂਟਲੀ ਆਰਗਿਊ ਕਰਨਾ। ਬਹੁਤ ਅੱਛੀ ਗੱਲ ਹੈ, ਇੱਕ ਰਿਲੇਸ਼ਨਸ਼ਿਪ ਵਾਸਤੇ ਓਪਨ ਡਿਸਕਸ਼ਨ ਹੋਣੀ ਚਾਹੀਦੀ ਹੈ, ਬਟ ਇੱਕ ਸੇਕ ਆਫ ਵਿਨਿੰਗ ਕਿ ਮੈਂ ਕਿਹਾ ਸੀ ਨਾ ਮੈਂ ਜਿੱਤਣਾ, ਉਸ ਗੋਲ ਦੇ ਨਾਲ ਜਿਹੜਾ ਆਰਗੂਮੈਂਟ ਹੁੰਦਾ ਉਹ ਹਮੇਸ਼ਾ ਬੇਕਾਰ ਹੁੰਦਾ। ਸੋ ਲੈਟਸ ਸੀ ਸਾਰੇ ਇਹਨਾਂ ਨੂੰ ਕੀ ਕਹਿ ਰਹੇ ਨੇ, ਤੁਸੀਂ ਸਾਰੇ ਵੀ ਕਾਲ ਕਰੋ, ਮੈਂ ਲੈਂਦੀ ਹਾਂ ਕਾਲ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਜਸਪ੍ਰੀਤ, ਕੀ ਕਹੋਗੇ ਇਹਨਾਂ ਨੂੰ? ਮੈਂ ਤੁਹਾਡੇ ਨਾਲ ਸਹਿਮਤ ਹੈਗੀ ਆ, ਮੈਨੂੰ ਲੱਗਦਾ ਕਾਫੀ ਸਾਡੀਆਂ ਮੈਰਿਜਸ ਦੇ ਵਿੱਚ ਪ੍ਰੋਬਲਮ ਹੈਗੀ ਆ ਜੀ। ਫਾਈਨੈਂਸ਼ੀਅਲ ਸੀਕ੍ਰੇਸੀ ਦੇ ਕਹਿੰਦੇ ਆ ਨਾ, ਬਿਗੇਸਟ ਕਾਜ਼ ਡਿਵੋਰਸ ਦੀ ਮਨੀ ਪ੍ਰੋਬਲਮਸ ਹੁੰਦੀਆਂ। ਓਕੇ, ਰਾਈਟ, ਕਾਫੀ ਮੈਰਿਜਸ ਦੇ ਵਿੱਚ ਪੈਸਿਆਂ ਦੀ ਸੀਕ੍ਰੇਸੀ ਹੈਗੀ ਆ। ਓਕੇ, ਤੇ ਸੋਚਣਾ ਚਾਹੀਦਾ ਤੁਸੀਂ, ਓਕੇ ਜੇ ਵਾਈਫ ਜ਼ਿਆਦਾ ਨੈਗਿੰਗ ਹੈਗੀ ਆ ਨਾ, ਥੋੜਾ ਘੱਟ ਨੈਗ ਕਰਿਆ ਕਰੋ। ਤੇ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਮੈਂ ਬਲੀਵ ਕਰਦੀ ਕਮਿਊਨੀਕੇਸ਼ਨ। ਓਕੇ, ਸਭ ਯੂ ਨੋ, ਬਿਲਕੁਲ ਜਸਪ੍ਰੀਤ ਸਹੀ ਗੱਲ ਕਰ ਰਹੇ ਹੋ, ਯੂ ਆਰ ਅ ਬਿਗ ਬਿਲੀਵਰ ਇਨ ਕਮਿਊਨੀਕੇਸ਼ਨ, ਪਰ ਕਮਿਊਨੀਕੇਸ਼ਨ ਐਂਡ ਆਰਗੂਮੈਂਟ 'ਚ ਬੜਾ ਫਰਕ ਹੈ, ਕਿਉਂਕਿ ਅਸੀਂ ਆਰਗੂਮੈਂਟ ਕਰਦੇ ਹਾਂ ਆਰਗੂਮੈਂਟ ਨੂੰ ਜਿੱਤਣ ਵਾਸਤੇ। ਰਾਈਟ, ਜਦੋਂ ਅਸੀਂ ਉਸ ਗੋਲ ਦੇ ਨਾਲ ਬਹਿਸ ਕਰਦੇ ਹਾਂ ਨਾ ਕਿ ਹਾਂ ਮੈਂ ਠੀਕ ਹਾਂ, ਤੂੰ ਠੀਕ ਹੈ ਕਿ ਮੈਂ ਠੀਕ ਹਾਂ, ਫਿਰ ਅਸੀਂ ਅਸਲੀ ਜਿਹੜਾ ਉਹਦਾ ਪਰਪਸ ਹੈ ਉਹ ਡਿਫੀਟ ਹੋ ਜਾਂਦਾ। ਹਾਂਜੀ ਜੀ, ਕਾਫੀ ਨੇ ਡਾਕਟਰ ਫਿਲ ਨੇ ਕਾਫੀ ਪਹਿਲਾਂ ਕਿਹਾ ਸੀ ਜੇ ਤੁਸੀਂ ਕਈ ਵਾਰੀ ਹੁਣ ਪੈਸੇ ਦਾ ਦੱਸਦੇ ਨੀ ਹੈਗੇ ਜਾਂ ਕਿਸੇ ਚੀਜ਼ ਦਾ, ਤੁਹਾਨੂੰ ਪਤਾ ਦੂਜੇ ਤੁਹਾਡੇ ਸਪਾਊਸ ਦੇ ਵਿਸ਼ਵਾਸ ਨੀ ਹੈਗਾ ਪੂਰਾ, ਜਾਂ ਨੰਬਰ 2 ਤੁਸੀਂ ਤੁਹਾਡਾ ਸਪਾਊਸ ਡਿਸਐਗਰੀ ਕਰ ਰਿਹਾ, ਉਹ ਪੈਸੇ ਤੁਸੀਂ ਕਿੱਥੇ ਲਾ ਰਹੇ ਹੋ, ਕਿੱਥੇ ਖਰਚ ਰਹੇ ਹੋ, ਤੇ ਉਹ ਤੁਹਾਨੂੰ ਪੂਰਾ ਦੱਸਦੇ ਨੀ ਹੈਗੇ। ਮੈਂ ਕਹਾਂਗੀ ਬੈਠ ਕੇ ਸੁਣੋ, ਬੈਠ ਕੇ ਆਰਾਮ ਨਾਲ ਗੱਲ ਕਰੋ ਇੱਕ ਦੂਜੇ ਨਾਲ, ਸਾਰਾ ਓਪਨਲੀ ਸ਼ੇਅਰ ਕਰੋ, ਤੇ ਤੁਸੀਂ ਜਿੰਨਾ ਸ਼ੇਅਰ ਕਰੋਗੇ ਨਾ ਉੱਥੇ ਮਤਲਬ ਬਹਿਸ ਹੀ ਕਰਨੀ ਹੈਗੀ, ਡਿਸਕਸ਼ਨ, ਤੁਸੀਂ ਬਸ ਸੁਣਨਾ ਹੈਗਾ ਦੂਜਾ ਬੰਦਾ ਤੁਹਾਨੂੰ ਕੀ ਸੁਣਾ ਰਿਹਾ ਹੈਗਾ। ਲਿਸਨਿੰਗ, ਯੈਸ ਯੈਸ, ਲਿਸਨਿੰਗ ਇਜ਼ ਅ ਕਰਨਾ। ਤੇ ਠੀਕ ਹੈ, ਜੇ ਤੁਹਾਨੂੰ ਕੁਛ ਉਸ ਵੇਲੇ ਮਤਲਬ ਕੁੱਲ ਦਾ ਕੋ ਪਰ ਜੇ ਤੁਹਾਨੂੰ ਕੁਛ ਲੱਗ ਰਿਹਾ ਠੀਕ ਨਹੀਂ ਲੱਗ ਰਿਹਾ ਜੀ, ਆਰਾਮ ਨਾਲ ਕਿ ਉਹ ਯੂ نو ਥੋੜਾ ਮਿਡਲ ਗ੍ਰਾਉਂਡ ਫਾਈਂਡ ਕਰੀਦਾ। ਪਰ ਨਹੀਂ, ਬਹੁਤ ਵਧੀਆ ਜਸਪ੍ਰੀਤ, ਤੁਸੀਂ ਵੀ ਕੁਛ ਹੋਰ ਧਿਆਨ ਆਏ ਜ਼ਰੂਰ ਗੱਲ ਕਰੋ, ਪਰ ਬੜਾ ਜ਼ਰੂਰੀ ਹੈ ਕਿ ਅਸੀਂ ਇਸ ਘੰਟੇ 'ਚ ਇਹ ਵੀ ਗੱਲ ਜ਼ਰੂਰ ਕਰੀਏ, ਕਿਉਂਕਿ ਕਈ ਬੰਦੇ ਇਸ ਚੀਜ਼ 'ਤੇ ਐਗਰੀ ਕਰਦੇ ਹੈ ਕਿ ਅਸੀਂ ਫਾਈਨੈਂਸ਼ੀਅਲ ਸੀਕ੍ਰੇਟਸ ਕੁਛ ਨਾ ਕੁਛ ਰੱਖਦੇ ਹਾਂ ਵੋਟੀਆਂ ਤੋਂ, ਕਿਉਂਕਿ ਉਹ ਬਿਨਾਂ ਗੱਲ ਵਾਲੇ ਕੁਐਸਚਨਸ ਪੁੱਛਦੀਆਂ, ਪਰ ਉਹ ਸ਼ਾਇਦ ਐਪਰੀਸ਼ੀਏਟ ਨਹੀਂ ਕਰਦੇ। ਔਰ ਇਸ ਵੀਰ ਨਾਲ ਗੱਲ ਕਰਦੇ ਕਰਦੇ ਉਹਨਾਂ ਨੇ ਰਿਅਲਾਈਜ਼ ਕੀਤਾ ਕਿ ਜਿਸ ਤਰ੍ਹਾਂ ਉਹਨਾਂ ਨੇ ਇੱਕ ਸ਼ੇਅਰ ਕੀਤਾ ਕਿ ਕੋਈ ਚੀਜ਼ ਹੈ ਉਹਨਾਂ ਦਾ ਬੈਨੀਫਿਸ਼ਰੀ ਜਿਹੜਾ ਹੈ ਉਹ ਆਪਣੇ ਬੱਚੇ ਵੀ ਨਹੀਂ ਹੈ, ਕਿਉਂਕਿ ਉਹ ਫਸਟ ਬੱਚੇ ਤੋਂ ਪਹਿਲੇ ਦਾ ਉਹੀ ਬੰਦਾ ਬੈਨੀਫਿਸ਼ਰੀ ਹੈਗਾ। ਸੋ ਨਾਓ ਹੀ ਰਿਅਲਾਈਜ਼ ਕਿ ਨਹੀਂ, ਦੈਟ ਮਾਈਟ ਨੋਟ ਬੀ ਅ ਗੁੱਡ ਆਈਡੀਆ, ਕਿਉਂਕਿ ਜਦੋਂ ਜਦੋਂ ਜਿਹੜੀਆਂ ਚੀਜ਼ਾਂ ਪਤਾ ਹੀ ਨਹੀਂ ਔਰ ਇਹਨਾਂ ਨੂੰ ਬਾਏ ਚਾਂਸ ਕੁਛ ਹੋ ਜਾਂਦਾ ਤਾਂ ਉਹਨਾਂ ਦੇ ਬੱਚਿਆਂ ਨੂੰ ਪਤਾ ਵੀ ਨਹੀਂ ਹੋਏਗਾ ਜਾਂ ਵਾਈਫ ਨੂੰ ਪਤਾ ਵੀ ਨਹੀਂ ਹੋਏਗਾ ਕਿ ਕਿੱਥੇ ਉਹਦਾ ਦਾ ਪੈਸਾ ਪਿਆ। ਸੋ ਇਟਸ ਯੂ ਨੋ, ਸੋ ਥੈਂਕ ਯੂ ਸੋ ਮਚ, ਔਰ ਤੁਸੀਂ ਵੀ ਹੋਰ ਕਾਲ ਕਰੋ, ਕਿਉਂਕਿ ਇਹ ਸਾਰੀਆਂ ਚੀਜ਼ਾਂ ਯਾਦ ਕਰਾਉਣੀਆਂ ਵੀ ਬੜਾ ਜ਼ਰੂਰੀ ਹੈ ਕਿ ਜਿਹੜੇ ਆਪਣੀ ਵੱਲੋਂ ਸਿਰਫ ਇੱਕ ਆਰਗੂਮੈਂਟ ਜਾਂ ਸਿਰਫ ਇੱਕ ਡਿਸਕਸ਼ਨ, ਇੱਕ ਕੁਐਸਚਨਸ ਨੂੰ ਤੋਂ ਬਚਣ ਵਾਸਤੇ ਇਹ ਯੂ ਨੋ ਛੁਪਾ ਕੇ ਰੱਖਦੇ ਹਾਂ ਕਿ ਯਾਰ ਕੀ ਜਵਾਬ ਦੇਣਾ ਪਏਗਾ, ਮੈਂ ਇਹ ਕਰ ਦਿੰਦਾ ਇਹ ਕਰ ਦਿੰਦਾ, ਉਹ ਇੰਨਾ ਫੈਲਾਅ ਜਿਹੜਾ ਕੀਤਾ ਹੁੰਦਾ ਉਹ ਫਾਇਦਾ ਕੀ ਉਹਦਾ, ਕੱਲ੍ਹ ਨੂੰ ਅਸੀਂ ਉੱਪਰ ਚਲੇ ਗਏ ਤਾਂ ਕਿਸੇ ਨੂੰ ਫਾਇਦਾ ਹੀ ਨਹੀਂ ਹੋਏਗਾ, ਉਹ ਪਤਾ ਹੀ ਨਹੀਂ ਲੱਗੇਗਾ ਕੌਣ ਕਿੱਥੇ ਪਿਆ। ਸੋ ਬਹੁਤ ਇੰਪੋਰਟੈਂਟ ਹੈ। ਸੋ ਲੈਟ ਮੀ ਟੇਕ ਅਨਦਰ ਕਾਲ। ਹੈਲੋ, ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ ਜੀ, ਜਰਵੇਂਦਰ ਜੀ। ਹਾਂਜੀ ਨਸੀਬ ਜੀ, ਦੱਸੋ ਕੀ ਕਹਿੰਦੇ ਹੋ?
ਮੈਂ ਕਹਿੰਦੀ ਆ ਇਹ ਮੁੰਡੇ ਨੂੰ ਹਾਂਜੀ ਤੇ ਵੇਖੋ ਜਿਹੜੇ ਭਾਈ ਭਰਾ ਜੋ ਇੱਥੇ ਆ ਇੰਡੀਆ ਤੇ ਚਲੋ ਚੱਲ ਜਾਂਦੀ ਸੀ ਗੱਲ ਹਾਂ ਵੀ ਚਲੋ ਪਿਓ ਦਾਦੇ ਦੇ ਨਾਂ ਫਲਾਨਾ ਇੱਥੇ ਤਾਂ ਨਾ ਇਹ ਸੀਕਰੇਟ ਰੱਖਣੀ ਬਹੁਤ ਬੁਰੀ ਗੱਲ ਆ ਇਹਦਾ ਸੀਕਰੇਟ ਨਾ ਰੱਖੇ ਆਪਦਾ ਘਰ ਖਰਾਬ ਨਾ ਕਰੇ ਉਹ ਬੱਚੇ ਜੰਮਣ ਵਾਲੀ ਮਸ਼ੀਨ ਤਾਂ ਹੈ ਨੀ ਵੀ ਕੱਲੇ ਬੱਚੇ ਜੰਮੇ ਤੇ ਰੋਟੀਆਂ ਪਕਾਵੇ ਤੇ ਉਹਨੂੰ ਬੈਂਕ ਦਾ ਪਤਾ ਹੀ ਨਾ ਹੋਵੇ ਹਿਸਾਬ ਕਿਤਾਬ ਨਾ ਹੋਵੇ ਇੰਨੀ ਤਾਂ ਉਹ ਅਨਪੜ੍ਹ ਵੀ ਨਹੀਂ ਹੋਣੀਗੀ ਰਾਈਟ ਵੀ ਇਹ ਸਾਰਾ ਕੁਛ ਦੱਸ ਦੇ ਵੀ ਕਾਹਦੀ ਖਾਤਰ ਕੰਮ ਕਰਦਾ ਬੱਚਿਆਂ ਦੇ ਖਾਤਰ ਹੀ ਕਰਦਾ ਬੱਚਿਆਂ ਨੂੰ ਉਹ ਪਾਲਦੀ ਆ ਰੋਟੀਆਂ ਪਕਾਉਂਦੀ ਆ ਅਕਸਰ ਸਾਂਝੇ ਬੱਚੇ ਆ ਤੇ ਪੈਸੇ ਵੀ ਸਾਂਝੇ ਹੋਣੇ ਚਾਹੀਦੇ ਆ ਜੀ ਜੀ ਫਰਜ ਕਰੇ ਤਿੰਨੇ ਬੱਚੇ ਰੱਖੇ ਮੁੰਡਾ ਤੇ ਉਹ ਜੀ ਕੰਮ ਕਰੇ ਤੇ ਉਹ ਲੁਕੋ ਕੇ ਰੱਖੇ ਜਾਂ ਉਹ ਦੱਸੇ ਨਾ ਤੇ ਭਾਈ ਮੁੰਡੇ ਨੂੰ ਵੀ ਦੁੱਖ ਹੋਊਗਾ ਬਿਲਕੁਲ ਮੈਂ ਤਾਂ ਨਹੀਂ ਓਪਨ ਕਰੇ ਗੱਲ ਵੀ ਇੰਨਾ ਆਪਣੀ ਆਮਦਨ ਆ ਇੰਨਾ ਖਰਚਾ ਲਿਖੀ ਜਾਵੇ ਉਹ ਕਿਤੇ ਸਿੱਟ ਕੇ ਤਾਂ ਆਉਂਦੀ ਨਹੀਂ ਹਿਸਾਬ ਕਿਤਾਬ ਰੱਖੇ ਉਹਨੂੰ ਦੱਸੇ ਪਿਆਰ ਨਾਲ ਰਹਿਣ ਤੇ ਰੋਟੀ ਖਾਣੀ ਆ ਦੱਸੋ ਕੱਪੜਾ ਪਾਉਣਾ ਹੋਰ ਇੱਥੇ ਕੀ ਕਰਨ ਵਾਲੇ ਜੇ ਹੋਰ ਵੀ ਕੋਈ ਕੋਈ ਗੱਲਬਾਤ ਇਹਨਾਂ ਦੀ ਵਿਗੜਦੀ ਆ ਕੋਈ ਨਵੀਂ ਹੋਰ ਵਿਆਹ ਹੋਊਗਾ ਉਹ ਅਗਲੀ ਦੂਜੀ ਵਾਰ ਵਿਆਹ ਤਾਂ ਪੂਰਾ ਹਿਸਾਬ ਲਊਗੀ ਅਗਲੀ ਹਾਂ ਇਹਨੂੰ ਛੱਡੂਗਾ ਵੀ ਇਹ ਇਹਨੂੰ ਸਾਰਾ ਕੁਝ ਦੱਸੇ ਇਹਨੂੰ ਆਖਰ ਇੰਨੀ ਆਪਾਂ ਨੂੰ ਆਉਂਦਾ ਨਾ ਤੇ ਭਲੀਏ ਇੰਨਾ ਆਪਣਾ ਖਰਚਾ ਆਪਾਂ ਇੰਨੇ ਕਰਾ ਸਾਰਨਾ ਤੇ ਆਹ ਸਭ ਕੁਛ ਓਪਨ ਹੋਣੀ ਚਾਹੀਦੀ ਗੱਲ ਬਿਲਕੁਲ ਨੀ ਸੀਕਰੇਟ ਭਾਈ ਨੂੰ ਰੱਖਣੀ ਚਾਹੀਦੀ ਮੁੰਡੇ ਨੂੰ ਭਾਵੇਂ ਗੁੱਸਾ ਕਰੇ ਮੈਂ ਤਾਂ ਕਹਿੰਦੀ ਵੀ ਅੱਜ ਕੱਲ ਕੋਈ ਨਹੀਂ ਸਾਡਾ ਕਰੇ ਹਾਂ ਮੈਂ ਬਿਲਕੁਲ ਇਹ ਗੱਲ ਨਸੀਬ ਜੀ ਬਹੁਤ ਤੁਹਾਡੀਆਂ ਜਿਹੜੀਆਂ ਸੁਜੈਸ਼ਨਸ ਹੁੰਦੀਆਂ ਬਹੁਤ ਐਕਸਪੀਰੀਅੰਸ ਤੋਂ ਆਉਂਦੀਆਂ ਬਹੁਤ ਸਿਆਣੀਆਂ ਹੁੰਦੀਆਂ ਮੈਨੂੰ ਹੈਗਾ ਐਕਸਪੀਰੀਅੰਸ ਬਈ ਅਸੀਂ ਕਦੇ ਸਾਡੇ ਕਹਿੰਦਾ ਬੁੱਟ ਕਰਨ ਜਾ ਪਤਾ ਸਾਡੇ ਉਹਨਾਂ ਮੁੰਡਿਆਂ ਨੂੰ ਨਹੀਂ ਉਹਨਾਂ ਦਾ ਕੰਮ ਕਰਨਾ ਪੈਸਾ ਬੈਂਕ 'ਚ ਮੇਰੀ ਕੁੜੀ ਦੇ ਹੱਥ 'ਚ ਬੈਂਕ ਪੈਸਾ ਮੇਰੀਆਂ ਨੂੰਹਾਂ ਦੇ ਹੱਥ 'ਚ ਸਭ ਕੁਛ ਉਹ ਹਿਸਾਬ ਕਿਤਾਬ ਕਦੇ ਨਹੀਂ ਮੁੰਡਿਆਂ ਨੇ ਪੁੱਛਿਆ ਵੀ ਕਿੱਥੇ ਲਾਉਣੀਆਂ ਪਰ ਜੁੱਤੀਆਂ ਜੋੜੇ ਸਮਾਨ ਆਰਡਰ ਇੰਨਾ ਕੱਪੜਾ ਜਿਹੜਾ ਇੰਨਾ ਤਾਂ ਵਿਚਾਰੀ ਉਹ ਕਰਦੀ ਵੀ ਨਹੀਂ ਹੋਣੀ ਹਾਂ ਨਹੀਂ ਤੇ ਹੋਰ ਤੁਸੀਂ ਕੁੜੀ ਨੂੰ ਕੀ ਕਹੋਗੇ ਜਿਹੜਾ ਕਿ ਸ਼ਾਇਦ ਬਹੁਤ ਜ਼ਿਆਦਾ ਕਨਸਟੈਂਟਲੀ ਬੋਲਦੀ ਹੈ ਤੇ ਉਹ ਜਿਹੜਾ ਮਾਹੌਲ ਹੈ ਘਰ ਦਾ ਜੇ ਜਦੋਂ ਕੁੜੀ ਨੂੰ ਮੈਂ ਇਹ ਕਹਿੰਦੀ ਹਾਂ ਬੇਟਾ ਜੇ ਤੂੰ ਪਿਆਰ ਨਾ ਕਹੇ ਵੀ ਤੂੰ ਆਪਾਂ ਸਾਂਝਾ ਕਰੀਏ ਕਮਾਈ ਉਹ ਮੁੰਡਾ ਦੱਸੂਗਾ ਤਾਂ ਕੁੜੀ ਆਪੇ ਸਿੱਧੀ ਹੋ ਜਾਊ ਕੁੜੀ ਤਾਂ ਪੈਰੀਆਂ ਚਲਾਊਗੀ ਇਹਦੇ ਜੇ ਹਿਸਾਬ ਕਿਤਾਬ ਦੇਊਗਾ ਸਿਗਰੇਟ ਤਾਂ ਮਾੜਾ ਜਿਹਾ ਵੀ ਕੋਈ ਰੱਖ ਲਿਆ ਆਪਾਂ ਨੂੰ ਦੁੱਖ ਹੁੰਦਾ ਦੁੱਖ ਹੁੰਦਾ ਰਾਈਟ ਹਾਂ ਪੈਸਾ ਦੱਸ ਦੇਵੇ ਇੰਨਾ ਕਮਾਇਆ ਆਪਾਂ ਮੌਨ ਫੜਾਵੇ ਨਾ ਵੀ ਆਹ ਬੈਂਕ ਦਾ ਅਕਾਊਂਟ ਸਾਂਝਾ ਹੋਣਾ ਚਾਹੀਦਾ ਬੱਚਿਆਂ ਗਾਹ ਬੱਚਿਆਂ ਨੂੰ ਮਿਲੇ ਫਿਰ ਦੱਸ ਹੋ ਰਹੇ ਨੇ ਕਿਵੇਂ ਬਾਈ ਚਾਂਸ ਬੰਦੇ ਦਾ ਅੱਜ ਕੱਲ੍ਹ ਐਕਸੀਡੈਂਟ ਕੋਈ 100 ਗੱਲ ਹੋ ਜੇ ਇਹ ਕਿੱਧਰ ਨੂੰ ਜਾਣਗੇ ਬਿਲਕੁਲ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਨਾ ਆਪਾਂ ਲਾਭ ਦੇ ਰੱਖ ਲੈ ਐਂ ਕਹੇ ਵੀ ਇਸ ਬੈਂਕ 'ਚ ਮੇਰੇ ਇੰਨੇ ਆ ਆਹ ਮੇਰੇ ਇੰਨੇ ਆ ਇੰਨਾ ਆਪਣਾ ਖਰਚਾ ਇੰਨੀ ਆਪਣੀ ਆਮਦਨ ਆ ਤੇ ਭਲੀਆ ਮਾਨਸ ਉਹ ਕਦੋਂ ਬੋਲੂਗੀ ਉਹ ਤਾਂ ਫਸਟ ਕਲਾਸ ਰਹੂਗੀ ਜੀ ਬੇਟੀ ਨੂੰ ਮੈਂ ਕਹਿੰਦੀ ਹਾਂ ਤੂੰ ਪਿਆਰ ਨਾ ਰਹੀ ਤੈਨੂੰ ਸਭ ਕੁਝ ਦੱਸੇ ਤੇ ਵੀ ਤੂੰ ਕਿਹੜਾ ਸਿੱਟਣਾ ਕਿਸੇ ਨੂੰ ਦੇਣਾ ਜਾਂ ਮਾਂ ਪਿਓ ਨੂੰ ਦੇਣਾ ਬੱਚਿਆਂ ਦਾ ਬਣਾਓ ਪਰ ਦੋਨਾਂ ਜੀਆਂ ਨੂੰ ਪਤਾ ਹੋਣਾ ਚਾਹੀਦਾ ਬਿਲਕੁਲ ਠੀਕ ਬਹੁਤ ਵਧੀਆ ਨਸੀਬ ਜੀ ਥੈਂਕ ਯੂ ਸੋ ਮਚ ਸੋ ਇਹਨਾਂ ਦੇ ਹਿਸਾਬ ਨਾਲ ਬਿਲਕੁਲ ਇੱਕ ਸ਼ੇਅਰਡ ਯੂ ਨੋ ਉਹ ਹੋਣੀ ਚਾਹੀਦੀ ਹੈ ਇੱਕ ਦੂਜੇ ਨੂੰ ਪਤਾ ਹੋਏ ਔਰ ਜਿਸ ਤਰ੍ਹਾਂ ਨਸੀਬ ਜੀ ਨੇ ਸ਼ੇਅਰ ਕੀਤਾ ਬੜੇ ਘਰਾਂ ਦੀ ਗੱਲ ਹੈ ਕਿ ਕਮਾ ਕੇ ਲਿਆਏ ਹੈ ਜਨਾਨੀਆਂ ਸੰਭਾਲ ਕੇ ਵਰਤ ਰਹੀਆਂ ਨੇ ਖਰਚ ਰਹੀਆਂ ਨੇ ਪਰ ਯੂ ਨੋ ਫੜਾਤਾ ਉਹਨਾਂ ਨੂੰ ਸਾਰਾ ਉਹਨਾਂ ਨੂੰ ਪਤਾ ਪਰ ਇਹ ਇਹਨਾਂ ਨੇ ਮੈਨੂੰ ਕਿਸੇ ਡੈਟ ਬਾਰੇ ਨਹੀਂ ਦੱਸਿਆ ਬਟ ਜਿਹੜੇ ਕੇਸਿਸ ਅਸੀਂ ਬੜੇ ਸੁਣੇ ਹੋਏ ਨੇ ਕਿ ਫਾਈਨੈਂਸ਼ੀਅਲ ਡੈਟ ਵੀ ਯੂ ਨੋ ਉਹ ਵੀ ਨਹੀਂ ਦੱਸਿਆ ਹੋਇਆ ਇਸ ਪਿੱਛੇ ਕਿ ਹਾਂ ਬੜਾ ਚੁੱਕਿਆ ਬੜਾ ਦੇਣਾ ਹੈ ਉਹ ਵੀ ਤੰਗ ਕਰਨਗੇ ਅਗਰ ਬਾਏ ਚਾਂਸ ਨਾ ਪਤਾ ਹੋਵੇ ਸੋ ਪਤਾ ਹੋਣਾ ਚਾਹੀਦਾ ਤਾਂ ਕਿ ਤੁਸੀਂ ਦੋਨੋਂ ਪਾਰਟਨਰ ਉਹਦੇ ਵਿੱਚ ਆਈ ਐਮ ਸ਼ੋਰ ਵਾਈਫਸ ਸਪੋਰਟ ਕਰਨਗੇ ਕਿ ਅੱਛਾ ਔਰ ਜਾਂ ਅੱਛੀ ਰਾਏ ਹੀ ਦੇਣਗੇ ਕੱਲ੍ਹ ਨੂੰ ਫਿਰ ਦੁਬਾਰਾ ਡੈਟ ਲੈਣ ਲੱਗੇ ਅਗਰ ਔਰ ਅਨਸੇਫ ਡੈਟ ਹੋਇਆ ਜਿਵੇਂ ਕਿ ਤੁਸੀਂ ਲੈ ਚੁੱਕ ਰਹੇ ਹੋ ਪਰ ਰਿਸਕ ਕਰਕੇ ਚੁੱਕ ਰਹੇ ਹੋ ਨਹੀਂ ਉਹ ਚੁੱਕਣਾ ਚਾਹੀਦਾ ਤਾਂ ਉਹ ਕੋਈ ਚੰਗੀ ਮੱਤ ਹੀ ਦੇਗੀ ਸੋ ਸ਼ੇਅਰ ਕਰਨਾ ਬੜਾ ਜ਼ਰੂਰੀ ਹੈ ਇਹੀ ਅੱਜ ਹਾਲੇ ਤੱਕ ਜਿਹੜੀ ਸੁਜੈਸ਼ਨ ਆਈਆਂ ਪਰ ਉਹੀ ਜਨਾਨੀ ਨੂੰ ਵੀ ਕੀ ਕਹੋਗੇ ਜ਼ਰੂਰ ਕਾਲ ਕਰਕੇ ਦੱਸੋ ਮੈਂ ਲੈਂਦੀ ਹਾਂ ਇੱਕ ਛੋਟੀ ਜਿਹੀ ਬ੍ਰੇਕ ਸਾਰਿਆਂ ਦਾ ਫਿਰ ਸਵਾਗਤ ਹੈ ਜਿਹੜੀ ਗੱਲ ਅੱਜ ਹੋ ਰਹੀ ਹੈ ਇਹ ਸਾਈਕਲ ਡੈਫੀਨੇਟਲੀ ਬ੍ਰੇਕ ਕਰਨਾ ਪੈਣਾ ਕਿਉਂਕਿ ਕਿਸੇ ਨੂੰ ਨਹੀਂ ਪਸੰਦ ਕਿ ਯੂ ਨੋ ਨੈਗਿੰਗ ਚਲਦੀ ਰਹੇ ਸਾਰਾ ਦਿਨ ਦਾ ਐਟਮੋਸਫੇਅਰ ਖਰਾਬ ਹੋਏ ਕਿ ਲੜਾਈ ਜੀ ਹੋਈ ਜਾ ਰਹੀ ਹੈ ਤਿੰਨ ਬੱਚੇ ਹੈ ਯੂ ਨੋ ਯੂ ਹੈਵ ਲੋਟ ਐਟ ਸਟੇਕ ਪਲੀਜ਼ ਪਲੀਜ਼ ਜਿਹੜਾ ਧਿਆਨ ਰੱਖੋ ਕਿ ਔਰ ਮੈਂ ਕਿਹਾ ਮੈਂ ਕਿਹਾ ਤਿੰਨ ਬੱਚੇ ਹੈ ਹੋਰ ਬੈਟਰ ਮੂਮੈਂਟਸ ਵੀ ਯਾਦ ਹੈ ਕਿ ਜਸਟ ਇਹੀ ਯਾਦ ਹੈ ਕਿ ਉਹ ਬਹੁਤ ਨੈਗਿੰਗ ਕਰਦੇ ਕਹਿੰਦੇ ਨਹੀਂ ਬਹੁਤ ਅੱਛੇ ਟਾਈਮ ਵੀ ਦੇਖੇ ਬਹੁਤ ਅੱਛਾ ਲੱਗਦਾ ਹੈ ਬਹੁਤ ਕਿਸੇ ਵੇਲੇ ਬਹੁਤ ਮੂਡ ਚੰਗਾ ਹੁੰਦਾ ਅਤੇ ਮਤਲਬ ਲੱਗਦਾ ਕਿ ਇੰਝ ਹੀ ਕਿਉਂ ਨਹੀਂ ਰਹਿੰਦਾ ਸੋ ਉਹ ਘੜੀਆਂ ਨੂੰ ਵੀ ਯਾਦ ਰੱਖੋ ਪੋਜ਼ੀਟਿਵ
ਨੂੰ ਡੈਫੀਨੇਟਲੀ ਅਸੀਂ ਹੋਰ ਨਹੀਂ ਹੈ ਅਤੇ 2 ਦਿਨ ਪਿਛਲੇ ਹਫ਼ਤੇ ਦਾ ਸ਼ੋਅ ਦੇਖੋ ਸਾਡਾ ਜਿਹੜਾ ਕਿ ਪੋਜ਼ਿਟਿਵ ਉਹਦੇ 'ਤੇ ਸੀ ਕਿ ਨੈਗੇਟਿਵਿਟੀ ਨੂੰ ਚੁਣ ਚੁਣ ਕੇ ਨਾ ਦੇਖੋ, ਉਹਨੂੰ ਥੋੜ੍ਹਾ ਇਗਨੋਰ ਕਰਕੇ ਪੋਜ਼ਿਟਿਵ ਨੂੰ ਦੇਖੋ। ਹਮੇਸ਼ਾ ਦੇਖਣ ਦੇ ਨਾਲ ਹੀ ਸਾਡਾ ਡਿਫਰੈਂਟ ਪਰਸਪੈਕਟਿਵ ਹੋ ਜਾਂਦਾ, ਨਜ਼ਰੀਆ ਹੋ ਜਾਂਦਾ। ਸੋ ਫਿਰ ਜਿਵੇਂ ਮੈਂ ਪਹਿਲੇ ਕਿਹਾ ਕਿ ਇਹ ਸਾਈਕਲ ਨੂੰ ਬ੍ਰੇਕ ਕਰਨਾ ਪੈਣਾ, ਟਰੱਸਟ ਗੇਨ ਕਰਨਾ ਵਾਪਸ ਵਾਈਫ ਵਾਸਤੇ ਵੀ, ਉਹ ਵੀ ਕੋਈ ਆਸਾਨ ਨਹੀਂ ਹੈ, ਐਂਡ ਸਡਨਲੀ ਨੈਗਿੰਗ ਨੂੰ ਖਤਮ ਹੋ ਜਾਏ ਉਹ ਵੀ ਕੋਈ ਆਸਾਨ ਨਹੀਂ ਹੈ। ਪਰ ਇੱਕ ਕਨਸੈਪਚੁਅਲ ਲੈਵਲ 'ਤੇ ਜਿਹੜੀ ਚੇਂਜ ਆਏਗਾ ਨਾ, ਉਹ ਇੱਕ ਘੜੀ 'ਚ ਆ ਸਕਦਾ। ਪਰਸੈਪਸ਼ਨ ਜਿਹੜਾ ਕਿ ਨਜ਼ਰੀਆ, ਨਜ਼ਰੀਆ ਜਦੋਂ ਬਦਲਦਾ ਨਾ, ਉਹਨੂੰ ਇਹ ਨਹੀਂ ਕਹਿ ਸਕਦੇ ਕਿ ਬਦਲੇਗਾ, ਟਰਾਈ ਕਰ ਰਹੇ ਹਾਂ, ਉਹ ਘੜੀ 'ਚ ਬਦਲ ਸਕਦਾ ਜਦੋਂ ਤੁਹਾਨੂੰ ਇਹ ਧਿਆਨ ਆ ਜਾਏ, ਅਵੇਅਰਨੈਸ ਆ ਜਾਏ ਕਿ ਨਹੀਂ ਜੋ ਵੀ ਹੋ ਰਿਹਾ ਨਾ ਗਲਤ ਹੋ ਰਿਹਾ, ਐਂਡ ਸਾਡੇ ਕੰਟਰੋਲ 'ਚ ਇਹਨੂੰ ਠੀਕ ਕਰਨਾ। ਸੋ ਇਹ ਮੇਰੀ ਜ਼ਰੂਰ ਰਿਕੁਐਸਟ ਹੈਗੀ ਹੈ ਕਿ ਦੋਨਾਂ ਵੱਲ, ਹਸਬੈਂਡ ਵਾਈਫ ਵੱਲ, ਕਿ ਦੋਨੋਂ ਇਹ ਸੋਚੋ ਕਿ ਕੰਟਰੋਲ 'ਚ ਹੈਗੀ ਹੈ, ਇੱਥੋਂ ਦੀ ਹੁਣ ਅਸੀਂ ਇਹਨੂੰ ਮੈਂਡ ਕਰਨਾ, ਫਿਕਸ ਕਰਨਾ, ਕਿਉਂਕਿ ਟਰੱਸਟ ਵੀ ਗੇਨ ਕਰਨਾ। ਔਰ ਹਸਬੈਂਡ, ਜਿਵੇਂ ਮੈਂ ਦੁਬਾਰਾ ਐਪਰੀਸ਼ੀਏਟ ਕਰਦੀ ਹਾਂ, ਉਹਨਾਂ ਨੇ ਕਿਹਾ ਕਵੋ ਇਹ ਸਾਰਾ ਕੁਛ ਮੈਂ ਰੈਡੀ ਹਾਂ, ਐਕਸੈਪਟ ਕਰਦਾਂ ਕਿ ਮੈਂ ਕੀਤਾ, ਪਰ ਉਹ ਵੀ ਬਦਲੇ, ਨਹੀਂ ਤਾਂ ਸਾਡਾ ਕੰਮ ਹੁਣ ਖਰਾਬ ਹੀ ਲੱਗਦਾ। ਸੋ ਇਸ ਪਿੱਛੇ ਇੱਕ ਲਾਸਟ, ਯੂ ਨੋ, ਯੂ ਹੈਵ ਅ ਚਾਂਸ, ਟਰਨ ਇਟ ਅਰਾਊਂਡ। ਔਰ ਮੈਂ ਹੋਰ ਪੁੱਛਦੀ ਹਾਂ ਸਾਰੇ ਕੀ ਕਹਿ ਰਹੇ ਨੇ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ। ਨਮਸਕਾਰ ਸੁਦਰਸ਼ਨ ਜੀ, ਦੱਸੋ ਕੀ ਕਹਿੰਦੇ ਹੋ ਇਹਨਾਂ ਨੂੰ? ਮੈਂ ਸਭ ਤੋਂ ਪਹਿਲੇ ਤੇ ਨਵੀਰ ਜੀ ਨੂੰ ਕਵਾਂਗੀ ਬਈ, ਯਾ ਤੇ ਆਦਮੀ ਉਹ ਛਪਾਉਂਦਾ ਪੈਸੇ ਕਿ ਬੀਵੀ ਤੁਹਾਡੀ ਬਹੁਤ ਖਰਚੀਲੀ ਹੈ, ਫਾਲਤੂ ਬਹੁਤ ਖਰਚ ਕਰਦੀ ਹੈ, ਕਸੀਨੋ ਜਾਂਦੀ ਹੈ, ਆਪਣੇ ਮਾਂ ਪਿਓ ਨੂੰ ਦਿੰਦੀ ਹੈ, ਇੱਧਰ ਉੱਧਰ, ਮਤਲਬ ਐਸੇ ਖਰਚੇ ਨੇ ਜਿਹੜੇ ਉਹ ਬਰਦਾਸ਼ਤ ਨਹੀਂ ਕਰ ਸਕਦਾ, ਤੇ ਉਹਨੇ ਪੈਸਾ ਛਪਾਇਆ। ਓਕੇ, ਦੂਸਰਾ ਤੇ ਇਹ ਹੈ ਕਿ ਉਹਨੂੰ ਉਸ ਵੀਰ ਨੂੰ ਛਪਾਣੇ ਬਿਲਕੁਲ ਨਹੀਂ ਚਾਹੀਦਾ, ਜਿਸ ਤਰ੍ਹਾਂ ਉਹਨਾਂ ਨੇ ਜ਼ਿਕਰ ਕੀਤਾ, ਔਰ ਨਾਰਮਲੀ ਕਹਿ ਰਹੇ ਨੇ ਕਿ ਮੈਂ ਬੈਨੀਫਿਸ਼ਰੀ ਵੀ ਉਹਨਾਂ ਨੂੰ ਨਹੀਂ ਬਣਾਇਆ, ਦਿਸ ਇਜ਼ ਵੈਰੀ ਰੋਂਗ। ਫਰਜ਼ ਕਰ ਲਓ ਉਹਨੇ ਬੈਨੀਫਿਸ਼ਰੀ ਆਪਣੇ ਕਿਸੇ ਭਾਈ ਨੂੰ ਬਣਾ ਦਿੱਤਾ, ਫਰਜ਼ ਕਰ ਲਓ ਜੀ, ਉਹਦੇ ਜਾਣ ਦੇ ਬਾਅਦ ਤੇ ਉਦੋਂ ਉਹਨੂੰ ਨਾ ਮਿਲੇ, ਉਹ ਮੁਕਰ ਜਾਏ, ਕੁਛ ਨਹੀਂ ਹੈ ਉਹਦੇ ਕੋਲੋਂ, ਤੇ ਉਹਨਾਂ ਬੀਵੀ ਬੱਚੇ ਤੇ ਸੜਕ ਤੇ ਆ ਗਏ ਨਾ। ਸੁਦਰਸ਼ਨ ਜੀ, ਜਸਟ ਟੂ, ਕਿਉਂਕਿ ਇਹ ਗੱਲ ਆਈ ਹੈ, ਉਹਨਾਂ ਨੇ ਕਿਹਾ ਕਿ ਉਹ ਮੈਂ ਜ਼ਰੂਰ ਹੁਣ ਕਰੈਕਟ ਕਰ ਲਾਂਗਾ, ਕਿਉਂਕਿ ਗੱਲਾਂ ਦੇ ਵਿੱਚ ਇਹ ਧਿਆਨ ਆਇਆ ਕਿ ਉਹ ਤਾਂ ਮੈਂ ਬੱਚੇ ਤੋਂ ਪਹਿਲੇ ਸ਼ੁਰੂ ਕੀਤਾ ਸੀ ਔਰ ਮੈਂ ਉਹਨੂੰ ਛੇੜਿਆ ਨਹੀਂ, ਲੇਕਿਨ ਕੁਛ ਨਾ ਕੁਛ ਆਦਮੀ ਇੱਕ ਪਾਸੇ ਰੱਖਦਾ ਹੈ, ਹਮੇਸ਼ਾ ਰੱਖਦੇ ਨੇ, ਹਰ ਆਦਮੀ ਰੱਖਦਾ, ਇਸ ਚ ਕੋਈ ਸ਼ੱਕ ਨਹੀਂ ਹੈ, ਲੇਕਿਨ ਇੰਨਾ ਕੋਈ ਸਾਰਾ ਕੁਛ ਛਪਾ ਜਾਵੇ ਉਹ ਗਲਤ ਗੱਲ ਹੈ। ਉਸਨੂੰ ਆਪਣਾ ਬੈਠ ਕੇ ਦੱਸੇ ਕਿ ਆਹ ਮੇਰਾ ਕੰਮ ਹੈ, ਇੰਨੀ ਮੇਰੀ ਆਮਦਨ ਹੈ, ਠੀਕ ਹੈ, ਇਹ ਸਾਡਾ ਖਰਚਾ, ਸ਼ੇਅਰ ਕਰਨ ਇੱਕ ਦੂਜੇ ਨਾਲ। ਬਾਕੀ ਰਹੀ ਉਸ ਭੈਣ ਦੀ ਗੱਲ ਜਿਹੜੀ ਨੈਕ ਕਰਦੀ, ਇਹ ਬੜੀਆਂ ਔਰਤਾਂ ਦੇ ਵਿੱਚ ਆਦਤ ਹੈ, ਤੂੰ ਕਿੱਥੇ ਗਿਆ, ਤੂੰ ਕਦੋਂ ਆਇਆ, ਤੂੰ ਕੀ ਕੀਤਾ, ਤੂੰ ਕਿੱਥੇ ਭੈਣ ਨੂੰ ਦਿਆ, ਮਾਂ ਨੂੰ ਦਿਆ, ਇਹ ਬੜੀਆਂ ਔਰਤਾਂ ਦੀ ਆਦਤਾਂ ਹੈ। ਉਸ ਤੋਂ ਤੰਗ ਆ ਕੇ ਵੀ ਉਸਨੇ ਗੱਲ ਦੱਸਣੀ ਬੰਦ ਕਰ ਦਿੱਤੀ। ਮੇਨ ਚੀਜ਼ ਇਹ ਹੁੰਦੀ ਕਿ ਫਿਰ ਕਹਿੰਦਾ ਕਿ ਰੋਜ਼ ਇਹੋ ਹੀ ਕੰਮ ਹੈ ਤੇ ਮੈਂ ਦੱਸਦਾ ਹੀ ਨਹੀਂ ਆ। ਉਸਨੂੰ ਨੈਗਿੰਗ ਨਹੀਂ ਕਰਨੀ ਚਾਹੀਦੀ, ਉਹਨਾਂ ਨੂੰ ਵੀ ਸਮਝ ਆਉਣੀ ਚਾਹੀਦੀ ਹੈ ਕਿ ਜ਼ਿਆਦਾ ਨੈਗਿੰਗ ਨਾ ਕਰਨ, ਬੈਠ ਕੇ ਪਿਆਰ ਦੇ ਨਾਲ, ਠੀਕ ਹੈ, ਪਿਆਰ ਨਾਲ ਗੱਲ ਕਰਨ, ਤਾਂ ਹੀ ਗੱਲ ਬਣ ਸਕਦੀ, ਅਦਰਵਾਈਜ਼ ਨਹੀਂ ਗੱਲ ਬਣ ਸਕਦੀ। ਨਹੀਂ, ਬਿਲਕੁਲ ਠੀਕ, ਬਹੁਤ ਵਧੀਆ ਜੀ ਸੁਦਰਸ਼ਨ ਜੀ, ਓਕੇ ਜੀ, ਥੈਂਕ ਯੂ ਸੋ ਮਚ। ਸੋ ਬੇਸਿਕਲੀ ਅਸੀਂ ਇਹੀ ਰਿਕੁਐਸਟ ਕਰ ਰਹੇ ਹਾਂ ਕਿ ਦੋਨੋਂ ਓਪਨ ਹੋਵੋ, ਸ਼ੇਅਰ ਕਰੋ, ਬਟ ਜਿਵੇਂ ਸੁਦਰਸ਼ਨ ਜੀ ਦਾ ਐਕਸਪੀਰੀਅੰਸ ਕਹਿੰਦਾ ਕਿ ਕੁਛ ਪੋਰਸ਼ਨ ਹੈ ਜਿਹੜਾ ਆਦਮੀ ਰੱਖਦਾ, ਉਹ ਡਿਫਰੈਂਟ ਹੈ, ਇੱਕ ਸੇਫਟੀ ਕਿ ਯੂਨੋ ਜਨਾਨੀਆਂ ਵੀ ਕਈ ਮੰਨਣਗੀਆਂ, ਥੋੜ੍ਹਾ ਬਹੁਤਾ ਅਸੀਂ ਕਿਸੇ ਕੋਨੇ 'ਤੇ ਜ਼ਰੂਰ ਰੱਖਿਆ ਹੁੰਦਾ, ਔਰ ਜਦੋਂ ਉਹਨਾਂ ਨੂੰ ਹੀ ਚਾਹੀਦਾ ਹੁੰਦਾ ਤਾਂ ਤੁਸੀਂ ਕੱਢ ਕੇ ਦੇਖਦੇ ਹੋ ਤਾਂ ਇੱਕ ਸਮਾਈਲ ਮਿਲਦੀ ਹੈ ਰਿਟਰਨ 'ਚ ਕਿ ਅੱਛਾ ਪਏ ਸੀ ਇੰਨੇ, ਚਲੋ ਕੰਮ ਆ ਗਏ। ਉਹ ਹਮੇਸ਼ਾ ਉਹ ਦੈਟ ਇਜ਼ ਅ ਵੈਰੀ ਡਿਫਰੈਂਟ ਥਿੰਗ, ਪਰ ਅਕਾਊਂਟਸ ਰੱਖਣੇ, ਬੈਂਕ ਅਕਾਊਂਟਸ ਰੱਖਣੇ ਜਿਹਦੇ 'ਚ ਉਹਦਾ ਨਾਮ ਨਹੀਂ ਹੈ ਔਰ ਉਹਨੂੰ ਪਤਾ ਹੀ ਨਹੀਂ ਕਿ ਉਹ ਬੈਂਕ ਅਕਾਊਂਟ ਹੈ, ਜਾਂ ਫਿਰ ਕੋਈ ਪ੍ਰੋਪਰਟੀ ਜਾਂ ਬਿਜ਼ਨਸ ਐਸਾ ਚਲਾ ਰਹੇ ਹੋਣਾ ਜਿਹਦਾ ਵਾਈਫ ਨੂੰ ਇਲਮ ਹੀ ਨਹੀਂ ਹੈ, ਯੂਨੋ ਕੋਈ ਅੰਦਾਜ਼ਾ ਹੀ ਨਹੀਂ ਹੈ, ਉਹ ਜਿਹੜੀਆਂ ਗੱਲਾਂ ਅਸੀਂ ਇਸ ਵੇਲੇ ਕਰ ਰਹੇ ਹਾਂ, ਦੈਟ ਇਜ਼ ਲਾਈਕ ਫਾਈਨੈਂਸ਼ੀਅਲ ਸੀਕ੍ਰੇਸੀ ਜਿਹੜੀ ਕਿ ਇਸ ਪਰਿਵਾਰ 'ਚ ਪਹੁੰਚੀ ਹੋਈ ਹੈ। ਸੋ ਨਾਲ ਹੀ ਜਿਹੜੀ ਨੈਗਿੰਗ ਵਾਲੀ ਵਾਈਫ ਨੂੰ ਵੀ, ਭਾਵੇਂ ਉਹ ਹੈ ਅਤੇ ਭਾਵੇਂ ਕੋਈ ਹੋਰ ਰਿਲੇਟ ਕਰ ਸਕਦਾ, ਹਸਬੈਂਡ ਵਾਈਫ ਜਾਂ ਖੁਦ ਬੰਦਾ, ਕਈ ਵਾਰੀ ਇਸ ਸ਼ੋਅ ਦੇ ਰਾਹੀਂ ਬੜੀ ਵਾਰੀ ਮਿਰਰ ਵੀ ਦਿਖਦਾ ਕਿ ਉਹ ਇਹ ਤਾਂ ਮੈਂ ਵੀ ਕਰਦੀ ਹਾਂ। ਸੋ ਜ਼ਰੂਰ ਉਹਨਾਂ ਨੂੰ ਜ਼ਰੂਰ ਇੱਕ ਕਨਸੈਪਚੁਅਲ ਲੈਵਲ 'ਤੇ ਚੇਂਜ ਕਰਨਾ ਪਏਗਾ ਥਿੰਕਿੰਗ ਕਿ ਓਕੇ, ਮੇਰਾ ਨੁਕਸਾਨ ਨਹੀਂ ਹੋ ਰਿਹਾ, ਪੈਸਾ ਹੈਗਾ, ਮੈਂ ਮਨ ਦੇ ਵਿੱਚੋਂ ਇੰਨਾ ਜ਼ਰੂਰ ਕਰਾਂ ਕਿ ਓਕੇ ਆਪਣੀ ਮਾਂ ਨੂੰ ਦੇ ਰਿਹਾ ਜਾਂ ਕਿਸੇ ਹੋਰ ਨੂੰ ਦੇ ਰਿਹਾ, ਕੋਈ ਗੱਲ ਨਹੀਂ, ਕਮਾ ਵੀ ਤਾਂ ਰਹੇ ਹੋ, ਮੇਰੇ ਤੋਂ ਤਾਂ ਨਹੀਂ ਕੱਟ ਰਹੇ, ਮੈਨੂੰ ਤਾਂ ਪੂਰੀਆਂ ਜ਼ਰੂਰਤਾਂ ਪੂਰੀਆਂ ਹੋ ਰਹੀਆਂ। ਸੋ ਇਟਸ ਓਕੇ, ਜਦੋਂ ਓਕੇ ਆਏਗਾ ਨਾ ਤਾਂ ਉਹ ਵੀ ਦੱਸਣਾ ਸ਼ੁਰੂ ਕਰ ਦੇਣਗੇ, ਐਂਡ ਉਹੀ ਕਿ ਜਦੋਂ
ਇੱਕ ਹੈਬਿਟ ਤੋੜਨੀ ਨਾ ਨੈਗਿੰਗ ਦੀ, ਉਹ ਵੀ ਥੋੜ੍ਹੀ ਮੁਸ਼ਕਿਲ ਹੈ। ਸੋ ਯੂ ਹੈਵ ਟੂ ਥਿੰਕ ਅਬਾਊਟ ਇਟ ਕਿ ਇਸ ਵੇਲੇ ਮੈਨੂੰ ਇਸ ਚੀਜ਼ ਦਾ ਗੁੱਸਾ ਹੈ, ਮੈਂ ਸਹੀ ਹਾਂ, ਮੈਂ ਗਲਤ ਹਾਂ, ਉਹ ਗਲਤ ਹੈ, ਮੈਂ ਸਹੀ ਹਾਂ। ਜਦੋਂ ਡਿਬੇਟ ਮਨ ਦਾ ਚੈਟਰ ਉੱਥੇ ਜਾਂਦਾ ਹੈ ਨਾ, ਤਾਂ ਉਹ ਫਿਰ ਗਲਤ ਹੋ ਜਾਂਦਾ ਕਿ ਹਾਂ ਮੈਂ ਸਹੀ ਸੀ, ਉਹ ਗਲਤ ਸੀ, ਦੇਖਿਆ ਮੈਂ ਸਹੀ ਸੀ। ਸੋ ਆਪਣੇ ਆਪ ਨੂੰ ਰਾਈਟ ਪਰੂਵ ਕਰਨ ਦੇ ਵਿੱਚ ਅਸੀਂ ਹੋਰ ਗਲਤੀਆਂ ਕਰਦੇ ਹਾਂ। ਸੋ ਜਸਟ ਇੰਨਾ ਆਪਣੇ ਆਪ ਨੂੰ ਮਨ 'ਚ ਆਏ ਕਿ ਇਸ ਵੇਲੇ ਮੈਨੂੰ ਗੁੱਸਾ ਹੈ, ਮੈਨੂੰ ਇਸ ਵੇਲੇ ਥੋੜ੍ਹਾ ਚੁੱਪ ਰਹਿਣਾ ਚਾਹੀਦਾ ਕਿਉਂਕਿ ਇਸ ਵੇਲੇ ਮੇਰਾ ਗੁੱਸਾ ਚੜਿਆ ਹੋਇਆ, ਜਦੋਂ ਥੋੜ੍ਹਾ ਠੰਡਾ ਹੋ ਜਾਏਗਾ ਮੈਂ ਤਾਂ ਗੱਲ ਕਰਾਂਗੀ। ਜਸਟ ਟਰਾਈ ਦੈਟ, ਦੈਟਸ ਵੈਰੀ ਹੈਲਪਫੁਲ ਕਿ ਆਪਣੇ ਆਪ ਨੂੰ ਇਹ ਸਮਝਣਾ ਕਿ ਮੈਂ ਰਾਈਟ ਨਹੀਂ ਪਰ ਮੈਂ ਗੁੱਸੇ ਹਾਂ, ਮੈਂ ਇਸ ਵੇਲੇ ਗੁੱਸੇ 'ਚ ਹਾਂ। ਔਰ ਗੁੱਸੇ 'ਚ ਕੁਛ ਵੀ ਕਿਹਾ ਹੋਇਆ ਕਈ ਵਾਰੀ ਸਹੀ ਨਹੀਂ ਬੈਠਦਾ, ਬਾਅਦ 'ਚ ਬੰਦਾ ਰਿਗਰੈਟ ਕਰਦਾ, ਇਸ ਪਿੱਛੇ ਮੈਨੂੰ ਥੋੜ੍ਹਾ ਸ਼ਾਂਤ ਹੋ ਜਾਣ ਦਿਉ, ਫਿਰ ਮੈਂ ਬੋਲਾਂਗੀ, ਫਿਰ ਮੈਂ ਦੱਸਾਂਗੀ। ਫਿਰ ਪਿਆਰ ਨਾਲ ਉਹੀ ਗੱਲ ਕੀਤੀ ਜਾ ਸਕਦੀ ਹੈ, ਸੇਮ ਗੱਲ। ਸੋ ਯੂ ਨੋ, ਹੋਰ ਵੀ ਗੱਲਾਂ ਹੁੰਦੀਆਂ ਨੇ, ਜ਼ਰੂਰ ਕਾਲ ਕਰੋ। ਲੈਟ ਮੀ ਟੇਕ ਅ ਸ਼ਾਰਟ ਬ੍ਰੇਕ। ਸਾਰਿਆਂ ਦਾ ਫਿਰ ਸਵਾਗਤ ਹੈ। ਅੱਗੇ ਵਧਣ ਤੋਂ ਪਹਿਲੇ ਇਹ ਦੱਸ ਦਾਂ ਕਿ ਕੱਲ੍ਹ ਅਸੀਂ ਕਰ ਰਹੇ ਹਾਂ ਸਪਰਿੰਗ ਕਲੀਨਿੰਗ, ਸਾਰੇ ਇਕੱਠੇ ਮਿਲ ਕੇ ਇੱਕ ਦੂਜੇ ਨੂੰ ਯਾਦ ਕਰਾਈਏ ਕਿ ਮੌਸਮ ਖੁੱਲ੍ਹ ਰਿਹਾ ਹੈ, ਮੌਸਮ ਬਦਲ ਰਿਹਾ, ਐਂਡ ਇਟਸ ਟਾਈਮ ਟੂ ਕਲੀਨ ਯੋਰ ਹਾਊਸ, ਘਰ, ਆਫਿਸ, ਆਈ ਥਿੰਕ ਦਿਲ ਔਰ ਦਿਮਾਗ ਵੀ। ਅੱਜ ਹੋਪਫੁਲੀ ਅਰਦਾਸ ਹੈ ਸਾਡੇ ਸਾਰਿਆਂ ਦੀ ਕਿ ਇਸ ਕਪਲ ਜਿਨ੍ਹਾਂ ਨਾਲ ਸਾਡੀ ਗੱਲ ਹੋ ਰਹੀ ਹੈ ਉਹਨਾਂ ਦੀ ਲਾਈਫ ਦੀ ਸਪਰਿੰਗ ਕਲੀਨਿੰਗ ਹੋ ਜਾਏ। ਯੂ ਨੋ, ਟਰਨ ਥਿੰਗਸ ਅਰਾਊਂਡ। ਐਨਰਜੀ ਜਿਹੜੀ ਹੈ ਨਾ, ਸਟੱਕ ਹੋਈ ਹੁੰਦੀ ਹੈ, ਚਲੀ ਜਾਂਦੀ ਹੈ ਉਂਝ ਹੀ, ਬਾਈ ਡਿਫੋਲਟ ਜ਼ਿੰਦਗੀ ਚਲੀ ਜਾ ਰਹੀ ਹੈ ਕਿ ਜੋ ਹੈ ਸੋ ਹੈ। ਕ੍ਰਿਪ ਵੀ ਕਰ ਰਹੇ ਹਾਂ, ਕੰਪਲੇਨ ਵੀ ਕਰ ਰਹੇ ਹਾਂ, ਪਰ ਕੁਛ ਕਰ ਨਹੀਂ ਰਹੇ ਉਹਦੇ ਬਾਰੇ। ਸੋ ਮੁਬਾਰਕ ਕਿ ਤੁਸੀਂ ਕੁਛ ਕੀਤਾ ਉਹਦੇ ਬਾਰੇ, ਗੱਲ ਕੀਤੀ ਹੈ। ਸੋ ਨਾਓ ਟਰਨ ਇਟ ਅਰਾਊਂਡ। ਸੋ ਜਿਸ ਤਰ੍ਹਾਂ ਮੈਂ ਪਹਿਲੇ ਯੂ ਨੋ, ਸਾਰਿਆਂ ਵਾਸਤੇ ਮੈਸੇਜ ਹੈ ਕਿ ਕੱਲ੍ਹ ਜ਼ਰੂਰ ਕਾਲ ਕਰਿਓ, ਘਰ ਦੇ ਹਰ ਕੋਨੇ 'ਚ ਲੰਘ ਕੇ ਜਾਇਓ, ਦੇਖਿਓ ਕਿਹੜੀ ਚੀਜ਼ ਹੈ ਜਿਹੜੀ ਹਿਲਾਉਣ ਜੋਗੀ ਹੈ, ਗਾਰਬੇਜ ਕਰਨ ਜੋਗੀ ਹੈ, ਜਾਂ ਯੂ ਨੋ ਕੁਛ ਉਹਨੂੰ ਪੇਂਟ ਚਾਹੀਦਾ, ਕੁਛ ਹੋਰ ਚੀਜ਼ ਚਾਹੀਦੀ ਹੈ, ਰਿਪੇਅਰ ਚਾਹੀਦੀ ਹੈ, ਉਹ ਜ਼ਰੂਰ ਲਿਖ ਕੇ ਸਾਡੇ ਨਾਲ ਕੱਲ੍ਹ ਸ਼ੇਅਰ ਕਰਿਓ। ਅਸੀਂ ਇਕੱਠੇ ਮਿਲ ਕੇ ਇੱਕ ਦੂਜੇ ਨੂੰ ਯਾਦ ਕਰਾਉਣਾ ਸਪਰਿੰਗ ਕਲੀਨਿੰਗ। ਪਰ ਇਸ ਵੀਰ ਨੂੰ, ਇਸ ਭੈਣ ਨੂੰ, ਜਿਹੜਾ ਮੈਂ ਬ੍ਰੇਕ ਤੋਂ ਪਹਿਲੇ ਕਹਿ ਰਹੀ ਸੀ ਕਿ ਜਿਵੇਂ ਨੈਗਿੰਗ ਹੀ ਹੈ, ਕੋਸ਼ਿਸ਼ ਕਰੇ ਕਿਵੇਂ ਬਦਲਣਾ ਆਪਣਾ ਰਵੱਈਆ। ਯੂ ਨੋ, ਹਰ ਚੀਜ਼ ਮੁਸ਼ਕਿਲ ਹੈ, ਪਰ ਉਹੀ ਇੱਕ ਮਿੰਟ ਹੋ ਸਕਦੀ ਹੈ ਅਗਰ ਸਾਡੀ ਨਜ਼ਰੀਆ ਬਦਲੇ। ਸੋ ਇਗਜ਼ਾਮਪਲ ਹੈ ਕਿ ਅਗਰ ਮੈਂ ਕਹਿੰਦੀ ਹਾਂ ਕਿ ਪਲੀਜ਼ ਗਾਰਬੇਜ ਬਾਹਰ ਰੱਖ ਦੇਣਾ, ਸਿੰਪਲ ਰਿਕੁਐਸਟ ਕਿ ਪਲੀਜ਼ ਗਾਰਬੇਜ ਬਾਹਰ ਰੱਖ ਦੇਣਾ, ਪਰ ਜੇ ਮੈਂ ਕਹਿੰਦੀ ਹਾਂ ਤੁਸੀਂ ਗਾਰਬੇਜ ਤਾਂ ਨਹੀਂ ਬਾਹਰ ਰੱਖਿਆ ਹੋਣਾ, ਇਹ ਇੱਕ ਤਰ੍ਹਾਂ ਨਾਲ ਸਰਕਾਸਟਿਕ ਹੈ। ਪਰ ਨਾਲ ਹੀ ਜੇ ਬਾਏ ਚਾਂਸ ਕਹਿਣ ਦੇ ਬਾਵਜੂਦ ਭੁੱਲ ਜਾਏ ਬੰਦਾ, ਜਾਂ ਬਿਨਾਂ ਕਹੇ ਸੋ ਤੁਸੀਂ ਐਕਸਪੈਕਟ ਕਰਦੇ ਹੋ ਕਿ ਉਹਨੂੰ ਯਾਦ ਰਹੇ ਔਰ ਉਹ ਭੁੱਲ ਜਾਏ, ਤਾਂ ਫਿਰ ਤੁਸੀਂ ਸੋਚਦੇ ਹੋ ਕਿ ਓ ਹੀ ਡਜ਼ਨਟ ਲਵ ਮੀ, ਹੀ ਇਜ਼ ਲੇਜ਼ੀ, ਇਹ ਤਾਂ ਕੋਈ ਕੰਮ ਜੋਗੇ ਨਹੀਂ ਹੈ, ਇਹ ਕੋਈ ਕੰਮ ਹੀ ਨਹੀਂ ਕਰਦੇ, ਮੇਰੀ ਕੋਈ ਹੈਲਪ ਨਹੀਂ ਕਰਦਾ। ਯੂ ਨੋ, ਉਸੇ ਚੀਜ਼ ਦੇ ਨਾਲ ਇੰਨਾ ਕੁਛ ਜੋੜ ਲਿਆ। ਕੀਪ ਇਟ ਸਿੰਪਲ, ਜਿਹੜੀ ਚੀਜ਼ ਹੈ ਉਹਨੂੰ ਉੱਥੇ ਹੀ ਰਹਿਣ ਦਿਉ। ਇਹ ਵੀ ਇੱਕ ਯੂ ਨੋ ਰੈਮਡੀ ਹੈ, ਇੱਕ ਟ੍ਰੀਟਮੈਂਟ ਹੈ ਅੱਛੀ ਪਾਰਟਨਰਸ਼ਿਪ ਦਾ, ਕਿਉਂਕਿ ਜਦੋਂ ਅਸੀਂ ਗੱਲ ਛੋਟੀ ਜਿਹੀ ਨੂੰ ਵਧਾ ਕੇ ਮਨ ਵਿੱਚ ਵੀ, ਕਹਿਣ 'ਚ ਵੀ, ਔਰ ਆਪਣੇ ਦਿਲ ਦੇ ਵਿੱਚ ਉਹ ਵੱਡੀ ਕਰ ਲੈਂਦੇ ਹਾਂ ਨਾ, ਫਿਰ ਪ੍ਰੋਬਲਮ ਆਉਂਦੀ ਹੈ। ਸੋ ਐਨੀਵੇਜ਼, ਬਹੁਤ ਜ਼ਰੂਰੀ ਹੈ ਜਿਸ ਤਰ੍ਹਾਂ। ਓਕੇ, ਇੱਕ ਮੈਸੇਜ ਆਇਆ ਜਿਹੜਾ ਮੈਂ ਦੱਸ ਦਿੰਦੀ ਹਾਂ। ਕਹਿੰਦੇ ਆ ਬਹੁਤ ਸਾਰੇ ਹਸਬੈਂਡਸ ਹੈ ਜਿਹੜੇ, ਮੋਸਟ ਆਫ ਦਾ ਟਾਈਮਸ ਹਸਬੈਂਡਸ ਫੋਰਗੇਟ ਟੂ ਐਪਰੀਸ਼ੀਏਟ। ਬਹੁਤ ਅੱਛੀ ਗੱਲ ਕੀਤੀ ਇਹਨਾਂ ਨੇ। ਕਹਿੰਦੇ ਨੇ ਕਿ ਜਿਸ ਤਰ੍ਹਾਂ ਨਸੀਬ ਜੀ ਨੇ ਵੀ ਕਿਹਾ ਸੀ ਕਿ ਜਨਾਨੀ ਬੱਚੇ ਪੈਦਾ ਕਰਨ ਵਾਲੀ ਮਸ਼ੀਨ ਨਹੀਂ ਹੈ, ਕਿਉਂਕਿ ਤੁਸੀਂ ਜਿਹੜਾ ਫਾਈਨੈਂਸ਼ੀਅਲ ਸੀਕ੍ਰੇਸੀ ਰੱਖੀ ਉਹਦੇ ਨਾਲ ਤੁਸੀਂ ਤਾਂ, ਤੁਹਾਨੂੰ ਤਾਂ ਲੱਗਿਆ ਮੈਂ ਤਾਂ ਜ਼ਰੂਰੀ ਸੀਗਾ, ਮੈਂ ਉਹਨੂੰ ਨਹੀਂ ਦੱਸਿਆ, ਔਰ ਸਿੰਪਲ ਜੀ ਗੱਲ ਹੈ ਜੀ, ਮੈਂ ਕਿਉਂ ਨਹੀਂ ਦੱਸਿਆ। ਪਰ ਨਹੀਂ, ਉਹ ਰਿਲੇਟ ਕਿਵੇਂ ਹੁੰਦੀ ਹੈ, ਸਬਕੌਨਸ਼ੀਅਸ ਮਾਈਂਡ ਉਹਨੂੰ ਕਿਵੇਂ ਪਿੱਕ ਕਰਦਾ ਕਿ ਤੁਸੀਂ ਉਹਦੀ ਇੰਟੈਲੀਜੈਂਸ ਨੂੰ, ਉਹਦੇ ਵਜੂਦ ਨੂੰ ਯੂ ਨੋ ਉਹਨੂੰ ਇਨਵੈਲੀਡੇਟ ਕੀਤਾ, ਉਹਨੂੰ ਇੰਪੋਰਟੈਂਸ ਨਹੀਂ ਦਿੱਤੀ, ਉਹਨੂੰ ਸੋਚੋ ਇਹਨੂੰ ਸਮਝ ਹੀ ਨਹੀਂ ਆਏਗੀ। ਸੋ ਉਹ ਉਹਦੇ 'ਤੇ ਕੀ ਬੀਤ ਰਹੀ ਹੈ, ਭਾਵੇਂ ਉਹ ਆਪਣੇ ਸਰਫਿਸ 'ਤੇ ਪਹਿਚਾਣ ਵੀ ਨਾ ਸਕੇ ਕਿ ਮੈਂ ਕੀ ਸੋਚ ਰਹੀ ਹਾਂ, ਕੀ ਸਮਝ ਰਹੀ ਹਾਂ ਇਹਦੇ ਤੋਂ, ਪਰ ਬੈਕ ਆਫ ਦਾ ਮਾਈਂਡ ਮਨ ਜਾਣਦਾ ਹੈ, ਦਿਮਾਗ ਜਾਣਦਾ ਹੈ, ਅਤੇ ਉਹ ਰਿਐਕਟ ਕਰਦਾ ਉਹਦੇ 'ਤੇ। ਸੋ ਉਹ ਬੜਾ ਜ਼ਰੂਰੀ ਹੈ। ਸੋ ਇਹਨਾਂ ਨੇ, ਦੀਪ ਜੀ ਨੇ ਫੇਸ ਪੇਜ ਦੇ ਉੱਤੇ ਮੈਸੇਜ ਦਿੱਤਾ, ਕਹਿੰਦੇ ਨੇ ਕਿ ਵਾਈਫ ਨੂੰ ਲੈ ਕੇ ਜਾਓ, ਕੋਈ ਡੇਟ 'ਤੇ ਲੈ ਕੇ ਜਾਓ, ਸਿੰਪਲੀ ਰਿਮੈਂਬਰ ਰੋਮਾਂਟਿਕ ਮੂਮੈਂਟਸ। ਇਸ ਵੇਲੇ ਜਦੋਂ ਤੁਸੀਂ ਬਹੁਤ ਅੱਛਾ ਟਾਈਮ ਜਿਹੜਾ ਇਕੱਠੇ ਗੁਜ਼ਾਰਿਆ ਨਾ, ਉਹਨੂੰ ਯਾਦ ਰੱਖੋ। ਫੋਰਗੇਟ ਅਬਾਊਟ ਆਲ ਦਾ ਨੈਗੇਟਿਵਸ ਆਫ ਈਚ ਅਦਰ। ਜਿਹੜੀ ਇੱਕ ਦੂਜੇ ਬਾਰੇ ਨੈਗੇਟਿਵ ਹੁਣ ਤੁਹਾਨੂੰ ਯਾਦ ਆ ਰਹੀ ਹੈ, ਉਹਨੂੰ ਸਾਡਾ ਸਾਈਡ 'ਤੇ ਕਰਕੇ ਡੇਟ 'ਤੇ ਜਾਓ,
गिव सम टाइम टू ईच अदर बिकॉज शी डिजर्व्स इट। ਉਹੀ ਜਿਵੇਂ ਪਹਿਲੇ ਕੀ ਗੱਲ ਕੀਤੀ ਸੀ, 8 ਸਾਲ ਦੇ ਵਿੱਚ 3 ਬੱਚੇ ਉਹਨੇ ਪਾਲੇ ਐ, ਤੁਸੀਂ ਬਿਜ਼ੀ ਰਹੇ ਹੋ ਪੈਸਾ ਕਮਾਉਣ 'ਚ ਔਰ ਪੈਸਾ ਲੈਟ ਮੀ ਸੇ ਇਟ ਛੁਪਾਉਣ 'ਚ। ਸੋ ਉਹਨੂੰ ਉਸ ਚੀਜ਼ ਦੇ ਵਿੱਚੋਂ ਤੁਸੀਂ ਆਪ ਕਾਫੀ ਮਿਹਨਤ ਕਰਨੀ ਪਏਗੀ, ਕਾਫੀ ਐਫਰਟ ਕਰਨੀ ਪਏਗੀ। ਮਿਹਨਤ ਦਾ ਮਤਲਬ ਇਹ ਨਹੀਂ ਹੈ ਕਿ ਮੁਸ਼ਕਿਲ ਹੈ, ਮਿਹਨਤ ਦਾ ਮਤਲਬ ਹੈ ਕਿ ਐਫਰਟ ਕਰਨੀ ਪਏਗੀ, ਕੌਨਸ਼ੀਅਸ ਐਫਰਟ ਕਰਨੀ ਪਏਗੀ ਕਿ ਤਾਂ ਕਿ ਉਹ ਇਸ ਫੀਲਿੰਗ 'ਚੋਂ ਬਾਹਰ ਨਿਕਲੇ। ਲੈਟਸ ਸੀ ਹੋਰ ਕੀ ਕਹਿ ਰਹੇ ਹਨ, ਇਹਨਾਂ ਨੂੰ ਪੁੱਛਦੇ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਅਰਵਿੰਦ ਜੀ, ਮੈਂ ਸਵਰਨਜੀਤ ਬੋਲਦੀ ਹਾਂ ਜੀ। ਹਾਂਜੀ, ਸਵਾਗਤ ਹੈ ਸਵਰਨਜੀਤ ਜੀ, ਦੱਸੋ ਕੀ ਕਹਿੰਦੇ ਹੋ। ਹਾਂਜੀ, ਇਹਦੇ ਵਿੱਚ ਫਸਟ ਤਾਂ ਹੈਗਾ ਕਿ ਔਰਤ ਨੂੰ ਘਰ ਦਾ ਮੈਂਬਰ ਨਹੀਂ ਸਮਝਿਆ ਜਾਂਦਾ, ਬਗਾਨੀ ਧੀ ਸਮਝਿਆ ਜਾਂਦਾ ਜੀ। ਜੀ ਜੀ, ਉਹ ਇਨਵੈਲੀਡੇਟ ਕਰਤੀ ਨਾ ਇੰਪੋਰਟੈਂਸ ਉਹਦੀ। ਹਾਂਜੀ ਹਾਂਜੀ ਬਿਲਕੁਲ, ਉਹ ਮਤਲਬ ਤੁਸੀਂ ਲਾ ਲਓ ਵੀ 90% ਦੇ ਫੈਮਿਲੀ ਦੇ ਵਿੱਚ ਜਿਹੜਾ ਹੈਗਾ ਇਹ ਪੁਆਇੰਟ ਤੁਹਾਡਾ ਅੱਗੇ ਆਉਂਦਾ। ਜਿਹੜਾ ਦੂਸਰਾ ਪੁਆਇੰਟ ਆਉਂਦਾ ਹੈਗਾ ਉਹ ਆਉਂਦਾ ਕਿ ਸਾਡੇ ਤੇ ਟਰਸਟ ਨਾ ਹੋਣਾ ਇੱਕ ਦੂਸਰੇ ਤੇ। ਹੋ ਸਕਦਾ ਹਸਬੈਂਡ ਠੀਕ ਵੀ ਹੋਵੇ, ਰਾਈਟ, ਵਾਈਫ ਠੀਕ ਹੋਵੇ, ਪਰ ਜਦੋਂ ਅਸੀਂ ਇੱਕ ਦੂਜੇ ਤੇ ਟਰਸਟ ਨਹੀਂ ਕਰਦੇ ਤਾਂ ਉੱਥੇ ਇਹ ਪ੍ਰੋਬਲਮ ਆਉਂਦੀ ਆਉਂਦੀ ਹੈ ਜੀ। ਬਿਲਕੁਲ, ਗੱਲ ਅੱਗੇ ਤੋਂ ਅੱਗੇ ਵਧਦੀ ਜਾਂਦੀ ਹੈ। ਹਾਂਜੀ, ਸਾਡਾ ਵੇ ਆਫ ਟਾਕਿੰਗ ਜੀ। ਹਾਂਜੀ, ਕਈ ਵਾਰੀ ਗੱਲ ਛੋਟੀ ਜੀ ਹੁੰਦੀ ਹੈ ਪਰ ਉਹਦਾ ਇੰਨਾ ਵੱਡਾ ਇਸ਼ੂ ਬਣ ਜਾਂਦਾ ਹੈ ਕਿ ਉਹ ਗੱਲ ਡਾਈਵੋਰਸ ਤੱਕ ਪਹੁੰਚ ਜਾਂਦੀ ਹੈ ਜੀ। ਅਗਰ ਹਸਬੈਂਡ ਦੇ ਵਿੱਚ ਕੋਈ ਬੈਡ ਹੈਬਿਟਸ ਨਹੀਂ ਹੈਗੀਆਂ, ਉਹ ਵਾਈਫ ਨੂੰ ਪਤਾ ਹੁੰਦਾ ਕਿ ਇਹ ਚੰਗਾ ਪੈਸਾ ਕਮਾਉਂਦਾ ਪਰ ਇਹਦਾ ਪੈਸਾ ਜਾਂਦਾ ਕਿੱਥੇ ਹੈ ਜੀ, ਉਹਦਾ ਤੁਹਾਨੂੰ ਤੁਸੀਂ ਜ਼ਰੂਰੀ ਨਹੀਂ ਕਿ ਤੁਸੀਂ ਬੋਲ ਕੇ ਪੁੱਛੋ। ਤੁਸੀਂ ਜਜਮੈਂਟ ਹੋ ਸਕਦੀ ਹੈ ਕਿ ਹਸਬੈਂਡ ਜਿਹੜਾ ਹੈਗਾ ਪੈਸਾ ਕਿਤੇ ਗਲਤ ਵੇਸਟ ਕਰ ਰਿਹਾ। ਜੇ ਉਹ ਤੁਹਾਨੂੰ ਸਾਰੀਆਂ ਚੀਜ਼ਾਂ ਪ੍ਰੋਵਾਈਡ ਕਰ ਰਿਹਾ, ਬੱਚਿਆਂ ਨੂੰ ਚੰਗੀ ਲਾਈਫ ਦੇ ਰਿਹਾ, ਤੁਹਾਨੂੰ ਚੰਗੀ ਲਾਈਫ ਦੇ ਰਿਹਾ, ਤਾਂ ਜਸਟ ਤੁਸੀਂ ਥੋੜਾ ਜਿਹਾ ਲੀਨੀਅੰਟ ਹੋ ਕੇ ਆਪਣਾ ਵੇ ਆਫ ਟਾਕਿੰਗ ਨੂੰ ਠੀਕ ਕਰਕੇ ਟਰਸਟ ਬਣਾਉਣ ਦੀ ਕੋਸ਼ਿਸ਼। ਬਿਲਕੁਲ, ਥੈਂਕ ਯੂ ਸੋ ਮਚ ਜੀ ਸਵਰਨਜੀਤ ਜੀ, ਥੈਂਕ ਯੂ ਸੋ ਮਚ। ਆਈ ਥਿੰਕ ਫੋਨ ਵਿੱਚ ਕੱਟਿਆ ਗਿਆ, ਬਟ ਵੈਰੀ ਗੁੱਡ ਟਿਪਸ ਸ਼ੀ ਇਜ਼ ਗਿਵਨ। ਲੈਟਸ ਸੀ ਹੋਰ ਕੀ ਕਹਿ ਰਹੇ ਨੇ। ਹੈਲੋ ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ, ਮੈਂ ਮਨੀ ਬੋਲ ਰਹੀ ਹਾਂ। ਹਾਂਜੀ ਸਤਿ ਸ਼੍ਰੀ ਅਕਾਲ, ਥੈਂਕਸ ਫੋਰ ਕਾਲਿੰਗ, ਦੱਸੋ। ਮੈਂ ਜਨਰਲੀ ਗੱਲ ਦੱਸਣਾ ਚਾਹੁੰਦੀ ਸੀ ਕਿ ਜਦ ਵੀ ਕੋਈ ਕੰਫਲਿਕਟ ਹੁੰਦਾ ਹੈ ਜੀ, ਤੇ ਜੋ ਕੁਐਸਚਨਰ ਹੁੰਦਾ ਹੈ ਉਹ ਉਹਦੀ ਕੋਈ ਕੰਪਲੇਂਟ ਹੁੰਦੀ ਹੈ, ਰਾਈਟ, ਤੇ ਜਿਹੜਾ ਵੀ ਇਨਸਾਨ ਹੋਏ ਉਹਨੂੰ ਇਹ ਸੋਚਣਾ ਚਾਹੀਦਾ ਹੈ ਕਿ ਇਹ ਜਿਹੜੀ ਬੇਸਿਕ ਗੱਲ ਹੁੰਦੀ, ਇਟਸ ਅ ਰਿਐਕਸ਼ਨ, ਤੁਹਾਡੇ ਹੀ ਕਿਸੇ ਐਕਸ਼ਨ ਦਾ ਉਹ ਅਗਲਾ ਇਨਸਾਨ ਰਿਐਕਸ਼ਨ ਦੇ ਰਿਹਾ ਹੁੰਦਾ ਹੈ। ਤੇ ਤੁਹਾਨੂੰ ਆਪਣੇ ਐਕਸ਼ਨ ਤੇ ਕੰਸਨਟ੍ਰੇਟ ਕਰਨਾ ਚਾਹੀਦਾ ਹੈ, ਇਨਸਟੈਡ ਆਫ ਕਿ ਰਿਐਕਸ਼ਨ ਤੇ ਤੁਸੀਂ ਸੋਚੋ ਕਿ ਇਹ ਰਿਐਕਸ਼ਨ ਚੇਂਜ ਹੋ ਜਾਏ। ਤੁਹਾਨੂੰ ਆਪਣੇ ਐਕਸ਼ਨ ਤੇ ਫੋਕਸ ਕਰਨਾ ਹੋਏਗਾ ਕਿ ਮੇਰੇ ਕਿਸ ਐਕਸ਼ਨ ਦੇ ਕਾਰਨ ਇਹ ਰਿਐਕਸ਼ਨ ਆ ਰਿਹਾ ਹੈ ਜੀ। ਤੇ ਅਗਰ ਇਸ ਤਰ੍ਹਾਂ ਸੋਚੋਗੇ ਤਾਂ ਹੀ ਕਿਸੇ ਗੱਲ ਦਾ ਸੋਲੂਸ਼ਨ ਨਿਕਲਦਾ ਹੈ। ਅਗਰ ਦੂਸਰੇ ਤੇ ਹੀ ਤੁਸੀਂ ਸਾਰਾ ਫੋਕਸ ਰੱਖੋਗੇ ਕਿ ਇਹ ਇਸ ਤਰ੍ਹਾਂ ਕਰਦਾ ਉਸ ਤਰ੍ਹਾਂ ਕਰਦਾ, ਤੇ ਉਸ ਗੱਲ ਦਾ ਸੋਲੂਸ਼ਨ ਨਿਕਲਣਾ ਮੁਸ਼ਕਿਲ ਹੁੰਦਾ ਹੈ। ਤੇ ਅਗਰ ਐਕਸ਼ਨ ਤੇ ਫੋਕਸ ਕਰੋ ਤੇ ਰਿਐਕਸ਼ਨ ਆਪਣੇ ਆਪ ਹੀ ਚੇਂਜ ਹੋ ਜਾਂਦਾ ਹੈ। ਇਸ ਵਿੱਚ ਤੇ ਸਿੰਪਲ ਹੀ ਹੈ ਕਿ ਉਹ ਇਨਸਿਕਿਉਰ ਹੈ ਲੇਡੀ, ਕਿ 3 ਬੱਚੇ ਹੈਗੇ ਆ, ਨਾਲੇ ਜੌਬ ਵੀ ਨਹੀਂ ਕਰ ਰਹੇ ਹੋਣੀ ਮੋਸਟ ਲਾਈਕਲੀ ਜੀ, ਨਹੀਂ ਕਰ ਰਹੇ, ਤੇ ਉਹਨੂੰ ਇਨਸਿਕਿਉਰਿਟੀ ਹੈ, ਤੇ ਉਹਦੀ ਇਨਸਿਕਿਉਰਿਟੀ ਦੂਰ ਕਰਨੀ ਉਹ ਇਹਨਾਂ ਦਾ ਨਹੀਂ। ਮਨੀ ਜੀ, ਇਨਸਿਕਿਉਰਿਟੀ ਤੇ ਇਹਨਾਂ ਨੇ ਆਪ ਮੰਨ ਲਈ ਨਾ ਕਿ ਹੁਣ ਉਹ ਕਈ ਗੱਲਾਂ ਬਾਹਰ ਪਤਾ ਲੱਗ ਗਈਆਂ, ਔਰ ਜਿਹੜਾ ਫਾਈਨੈਂਸ਼ੀਅਲ ਸੀਕ੍ਰੇਸੀ ਹੈ ਨਾ ਉਹ ਡਿਸਟਰਸਟ ਨੂੰ ਲੀਡ ਕਰੇਗਾ ਹੀ ਕਰੇਗਾ, ਕਿਉਂਕਿ ਫਿਰ ਤੁਹਾਨੂੰ ਲੱਗਦਾ ਕਿ ਇਹ ਨਹੀਂ ਦੱਸਿਆ, ਪਤਾ ਨਹੀਂ ਹੋਰ ਵੀ ਕਿਹੜੀ ਗੱਲ ਹੈ ਜਿਹੜੀ ਨਹੀਂ ਦੱਸੀ। ਸੋ ਉਹਨਾਂ ਨੂੰ ਬਿੱਲ ਬਣਾ ਦੇਣੀ ਚਾਹੀਦੀ ਹੈ ਤੇ ਬਿੱਲ ਉਹਨੂੰ ਦਿਖਾ ਦੇਣੀ ਚਾਹੀਦੀ ਹੈ। ਤੇ ਇੱਥੇ ਤੇ US 'ਚ ਕਈ ਕਈ ਸਟੇਟਸ ਵਿੱਚ ਤੇ ਲਾਅ ਹੈਗਾ ਕਿ ਅੰਡਰ ਕੁਛ ਏਜ ਤੇ ਕੇਅਰ ਟੇਕਰ ਵੀ ਦੱਸਣਾ ਪੈਂਦਾ ਹੈ, ਬਿੱਲ ਬਣਾਉਣੀ ਪੈਂਦੀ ਹੈ, ਕੇਅਰ ਟੇਕਰ ਵੀ ਦੱਸਣਾ ਹੁੰਦਾ ਹੈ, ਨਹੀਂ ਤਾਂ ਗਵਰਨਮੈਂਟ ਲੈ ਲੈਂਦੀ ਹੈ ਸਾਰੇ ਪੈਸੇ ਤੁਹਾਡੇ ਇਨ ਕੇਸ ਕੁਛ ਹੋ ਜਾਏ ਤੇ। ਮਤਲਬ ਲਾਅ ਦਾ ਤੇ ਉਹਨੂੰ ਕੌਨਫੀਡੈਂਸ ਲੈ ਕੇ ਦੇਣਾ ਚਾਹੀਦਾ ਕਿ ਸਾਰਾ ਕੁਛ ਤੇਰੇ ਨਾਮ ਹੈ, ਬੱਚਿਆਂ ਦੇ ਨਾਮ ਹੈ, ਕਿਉਂਕਿ ਲੇਡੀ ਵੀ ਤਾਂ ਅਨਸੇਫ ਹੈ ਨਾ, ਕੋਈ ਉਹਦੇ 3 ਬੱਚੇ ਨੇ ਤੇ ਜੀ ਬਿਲਕੁਲ। ਜਾਂ ਕਈ ਹਸਬੈਂਡ ਬੜੇ ਐਂਬੀਸ਼ੀਅਸ ਹੁੰਦੇ ਨੇ, ਮੇਰੇ ਕਈ ਫਰੈਂਡਸ ਹੈਗੇ ਸੀ, ਉਹਨਾਂ ਦੇ ਹਸਬੈਂਡ ਇੰਨੀ ਜਗ੍ਹਾ ਪੈਸੇ ਇਨਵੈਸਟ ਕਰਕੇ 10 ਬਿਜ਼ਨਸ ਖੋਲ ਲੈਂਦੇ ਨੇ ਤੇ ਵਾਈਫ ਨੂੰ ਦੱਸਦੇ ਨਹੀਂ ਹੈਗੇ, ਤੇ ਉਹ ਫਿਰ ਜਦ ਕੋਈ ਬਹੁਤ ਵੱਡੀ ਪ੍ਰੋਬਲਮ ਆ ਜਾਏ ਐਂਡ 'ਚ ਜਾ ਕੇ, ਜਦ ਸਾਰੀ ਸਿਚੁਏਸ਼ਨ ਖਰਾਬ ਹੋ ਚੁੱਕੀ ਹੁੰਦੀ ਹੈ, ਫਿਰ ਜਾ ਕੇ ਵਾਈਫ ਨੂੰ ਦੱਸਦੇ ਹੈ, ਇਸੀ ਤਰ੍ਹਾਂ ਕਾਲ ਕਰਦੇ ਰਿਹਾ ਕਰੋ। ਐਂਡ ਜਿਸ ਤਰ੍ਹਾਂ ਮਨੀ ਜੀ ਨੇ ਕਿਹਾ ਕਿ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਸ਼ੇਅਰ ਕਰੀਏ, ਔਰ ਬੜੀ ਵਾਰੀ ਇਹ ਹੁੰਦਾ ਕਿ ਕੁਆਲਿਟੀ ਤੇ ਬੜੀ ਅੱਛੀ ਅਸੀਂ ਲੱਭਦੇ ਹਾਂ ਜੀ, ਬੰਦਾ ਐਂਬੀਸ਼ੀਅਸ ਹੋਏ, ਪਰ ਐਂਬੀਸ਼ਨ ਇੰਨੀ
ਕਿ ਤੁਸੀਂ ਜਗ੍ਹਾ ਜਗ੍ਹਾ ਤੇ ਫੈਲਾਇਆ ਹੋਇਆ ਆਪਣਾ, ਔਰ ਕਿਤੋਂ ਪੈਸਾ ਚੁੱਕ ਕਿਤੇ ਕਿਸੇ ਦੇ ਉੱਤੇ ਕਿਤੋਂ ਡੈਟ ਚੁੱਕਿਆ ਹੋਇਆ, ਕਿਤੇ ਲਾਇਆ ਹੋਇਆ, ਔਰ ਉਹ ਡਿਟੇਲ ਨਹੀਂ ਦੱਸੀ ਹੋਈ, ਕਦੀ ਕਿਤੋਂ ਪਤਾ ਲੱਗ ਰਹੀ ਹੈ, ਕਦੀ ਕਿਤੋਂ ਪਤਾ ਲੱਗ ਰਹੀ ਹੈ। ਇਸ ਤਰ੍ਹਾਂ ਦੀ ਹੀ ਕੁਝ ਸਿਚੁਏਸ਼ਨ ਇਸ ਕਪਲ ਦੀ ਲੱਗ ਰਹੀ ਹੈ। ਸੋ ਉਹੀ ਡਿਸਟਰਸਟ ਹੋਣਾ ਵੀ ਇੱਕ ਤਰ੍ਹਾਂ ਨਾਲ ਦੈਟਸ ਹਾਊ ਇਟ ਹੈਪਨਸ। ਪਰ ਹੁਣ ਚੇਂਜ ਕਿਵੇਂ ਕਰਨਾ ਹੈ, ਉਹ ਵੀ ਮੰਨ ਰਹੇ ਨੇ ਕਿ ਓਕੇ ਆਈ ਵਿਲ ਮੈਂਡ ਮਾਈ ਵੇਜ਼, ਆਈ ਵਿਲ ਫਿਕਸ ਆਲ ਦਿਸ। ਔਰ ਜਿਸ ਤਰ੍ਹਾਂ ਮਨੀ ਜੀ ਨੇ ਸੁਜੈਸਟ ਕੀਤਾ ਹੈ ਕਿ ਵਿਲ ਬਣਾ ਲਓ, ਟਰੱਸਟ ਬਣਾ ਲਓ, ਕਿਉਂਕਿ ਕਈ ਵਾਰੀ ਆਦਮੀਆਂ ਨੂੰ ਵੀ ਮੈਨੂੰ ਜੋ ਸਮਝ ਆਈ ਕਿ ਉਹਨਾਂ ਨਾਲ ਗੱਲ ਕਰਦੇ ਪਤਾ ਲੱਗਿਆ ਕਿ ਹੀ ਹਿਮਸੈਲਫ ਡਿਡਨਟ ਰਿਅਲਾਈਜ਼ ਕਿ ਬਾਏ ਚਾਂਸ ਕੁਝ ਹੁੰਦਾ ਹੈ, ਅਤੇ ਮੇਰੀ ਤਾਂ ਪਰਿਵਾਰ ਨੂੰ ਨਹੀਂ ਪਤਾ ਕਿ ਮੇਰਾ ਪੈਸਾ ਕਿੱਥੇ ਕਿੱਥੇ ਪਿਆ, ਅਤੇ ਉਹ ਤਾਂ ਵਾਕਈ ਹੀ ਜ਼ੀਰੋ ਹੋ ਜਾਏਗਾ, ਵੈਸੇ ਹੀ ਪਤਾ ਹੀ ਨਹੀਂ ਲੱਗੇਗਾ, ਜਾਂ ਖੱਜਲ ਹੋਣਗੇ ਬੱਚੇ ਬੜੇ, ਕਿ ਕੀ ਕਿੱਥੇ ਪਿਆ ਪਿਓ ਦਾ ਪੈਸਾ, ਮਤਲਬ ਉਹਦਾ ਫਾਇਦਾ ਕੀ ਹੋਏਗਾ ਜੇ ਅਸੀਂ ਹਮੇਸ਼ਾ ਸੋਚਦੇ ਹਾਂ ਬੱਚਿਆਂ ਵਾਸਤੇ ਕਮਾ ਰਹੇ ਹਾਂ, ਬੱਚਿਆਂ ਵਾਸਤੇ ਮਿਹਨਤ ਕਰ ਰਹੇ ਹਾਂ। ਸੋ ਆਲ ਕਮਸ ਇਨ ਦੈਟ। ਐਂਡ ਦੂਜੇ ਪਾਸੇ ਹਾਓ ਸ਼ੀ ਇਜ਼ ਗੋਇੰਗ ਟੂ ਇੰਪਰੂਵ, ਉਹ ਵੀ ਸਾਰੇ ਦੱਸ ਰਹੇ ਨੇ। ਲੈਟ ਮੀ ਟੇਕ ਵਨ ਮੋਰ ਕਾਲ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ, ਕੌਣ ਬੋਲ ਰਹੇ ਹੋ? ਮੈਂ ਦਵਿੰਦਰ ਬੋਲ ਰਹੀ ਹਾਂ। ਹਾਂਜੀ, ਯਾਦ ਹੋਏਗਾ। ਹਾਂਜੀ ਬਾਬਾ ਤੋਂ। ਦਵਿੰਦਰ ਜੀ, ਥੈਂਕ ਯੂ ਫਾਰ ਕਾਲਿੰਗ, ਦੱਸੋ ਕੀ ਕਹਿੰਦੇ ਹੋ? ਮੇਰਾ ਮਤਲਬ ਕਹਿੰਦਾ ਕਿ ਦੇਖੋ ਜੀ, ਜਿਹੜੀ ਗੱਡੀ ਹੁੰਦੀ ਹੈ ਦੋ ਪਹੀਆਂ ਤੇ ਚੱਲਦੀ ਹੈ, ਹਨਾ। ਅਗਰ ਹਸਬੈਂਡ ਕੁਛ ਹਾਈਡ ਕਰਦਾ ਤੇ ਔਰਤ ਨੂੰ ਬੁਰਾ ਲੱਗਦਾ, ਜੇ ਔਰਤ ਕੁਛ ਹਾਈਡ ਕਰਦੀ ਹੈ ਤੇ ਆਦਮੀ ਨੂੰ ਬੁਰਾ ਲੱਗਦਾ ਜੀ। ਤੇ ਇਹ ਜਿਹੜੀਆਂ ਚੀਜ਼ਾਂ ਘਰ ਨੂੰ ਡਿਸਟਰਬ ਕਰ ਦਿੰਦੀਆਂ ਨੇ, ਪੈਸੇ ਵਾਈਜ ਵੀ, ਸ਼ਾਂਤੀ ਵਾਈਜ ਵੀ, ਫਿਰ ਹਰ ਇੱਕ ਚੀਜ਼ ਦੇ ਵਿੱਚ ਔਰਤ ਨੂੰ ਇੱਕ ਡਾਊਟ ਜਿਹਾ ਹੋ ਜਾਂਦਾ ਕਿ ਚੀਜ਼ਾਂ ਮੇਰੇ ਤੋਂ ਹਾਈਡ ਕਿਉਂ ਕੀਤੀਆਂ, ਰਾਈਟ? ਨਹੀਂ ਤੇ ਉਹ ਹਾਈਡ ਕਰਨ ਦੇ ਨਾਲ ਸਾਰਾ ਘਰ ਦਾ ਮਾਹੌਲ ਖਰਾਬ ਹੋ ਗਿਆ, ਤੇ ਇੱਥੋਂ ਤੱਕ ਪੋਜੀਸ਼ਨ ਆ ਗਈ ਕਿ ਇੱਕ ਦੂਸਰੇ ਨੂੰ ਡਿਵੋਰਸ ਤੱਕ। ਪਰ ਇਹ ਮੇਰੇ ਖਿਆਲ ਗਲਤ ਆ। ਉਹਨਾਂ ਨੂੰ ਸਾਰਾ ਕੁਛ ਉਹਨਾਂ ਦੇ ਸਾਹਮਣੇ ਰੱਖਣਾ ਚਾਹੀਦਾ, ਜੁਆਇੰਟ ਅਕਾਊਂਟ ਹੋਣਾ ਚਾਹੀਦਾ। ਔਰ ਬੱਚਿਆਂ ਨਾਲ ਉਹ ਕਿਸ ਤਰ੍ਹਾਂ ਚੱਲਦੇ ਨੇ ਵੈਸੇ? ਹਾਂਜੀ, ਬੱਚਿਆਂ ਨਾਲ ਉਹ ਕਿਸ ਤਰ੍ਹਾਂ ਚੱਲਦੇ ਨੇ? ਬੱਚਿਆਂ ਨਾਲ ਠੀਕ ਚੱਲਦੇ? ਬੱਚਿਆਂ ਨਾਲ ਵਧੀਆ ਨੇ, ਦੋਨੋਂ ਵਧੀਆ ਨੇ ਆਪਸ ਚ। ਬਸ ਕਿਚ ਪਿਚ, ਉਹ ਕਹਿੰਦੇ ਨਾ ਕਿਟ ਪਿਟ, ਜਿਵੇਂ ਉਹ ਵਰਡ ਲੈ ਰਹੇ ਸੀ ਕਿ ਉਹ ਚਿਕ ਚਿਕ ਕਰਦੀ ਰਹਿੰਦੀ ਹੈ, ਸਾਡੀ ਕਿਟ ਪਿਟ ਹੁੰਦੀ ਰਹਿੰਦੀ ਹੈ, ਉਸ ਚੱਕਰ ਚ ਮੈਂ ਥੱਕ ਗਿਆ। ਸੋ ਦੈਨ ਵਾਈਲ ਟਾਕਿੰਗ ਹੀ ਰਿਅਲਾਈਜ਼ ਕਿ ਉਹਨਾਂ ਵੱਲੋਂ ਵੀ ਕੰਟਰੀਬਿਊਸ਼ਨ ਹੈਗੀ ਹੈ ਇਸ ਚੀਜ਼ ਦੀ, ਕਿਉਂਕਿ ਕਿਟ ਪਿਟ ਦਾ ਕਾਰਨ ਇਹੀ ਆ ਕਿ ਜਦੋਂ ਤੁਸੀਂ ਆਪਣਾ ਪੂਰਾ ਸ਼ੋਅ ਨਹੀਂ ਕਰਦੇ ਨਾ, ਤੇ ਔਰਤ ਨੂੰ ਇਨਸਿਕਿਉਰਿਟੀ ਹੋ ਜਾਂਦੀ ਕਿ ਵੀ ਪਤਾ ਨਹੀਂ ਕਿਉਂ ਨਹੀਂ ਸ਼ੋਅ ਕਰਦੇ ਪਏ ਮੈਨੂੰ। ਤੇ ਇਸ ਕਰਕੇ ਮੇਰੇ ਖਿਆਲ ਉਹਨਾਂ ਨੂੰ ਬੈਨੀਫਿਸ਼ਰੀ ਵੀ ਬਣਾਉਣਾ ਚਾਹੀਦਾ, ਔਰ ਆਪਣਾ ਜੁਆਇੰਟ ਅਕਾਊਂਟ ਖੋਲ ਕੇ ਉਹਦੇ ਸਾਹਮਣੇ ਸਾਰੀ ਸਿਚੁਏਸ਼ਨ ਰੱਖਣੀ ਚਾਹੀਦੀ ਹੈ, ਤਾਂ ਕਿ ਆਪਸ ਵਿੱਚ ਇਹ ਦੁਬਾਰਾ ਚੀਜ਼ ਨਾ ਆ ਪਾਏ। ਬਿਲਕੁਲ ਬਿਲਕੁਲ, ਥੈਂਕ ਯੂ ਸੋ ਮਚ ਦਵਿੰਦਰ ਜੀ, ਰੀਅਲੀ ਐਪਰੀਸ਼ੀਏਟ ਦਿਸ। ਕਿ ਵਾਕਈ ਉਹੀ ਗੱਲ ਹੈ ਕਿ ਬਿਲਕੁਲ ਆਪਣਾ ਸੀਕਰੇਟਸ ਨਹੀਂ ਚੰਗੇ, ਇੱਕ ਇੰਟੀਮੇਟ ਰਿਲੇਸ਼ਨਸ਼ਿਪ ਦੇ ਵਿੱਚ ਸੀਕਰੇਟਸ ਚੰਗੇ ਨਹੀਂ ਹੈ। ਔਰ ਉਹੀ ਮੁਰਗੀ ਪਹਿਲੇ ਕਿ ਅੰਡਾ ਪਹਿਲੇ, ਉਹਦਾ ਡਿਬੇਟ ਕਦੀ ਵੀ ਪੂਰੀ ਨਹੀਂ ਹੋ ਸਕਦੀ, ਉਹਦਾ ਹੱਲ ਅਸੀਂ ਕਦੀ ਨਹੀਂ ਕੱਢ ਸਕਦੇ ਕਿ ਤੁਸੀਂ ਕਿਉਂਕਿ ਇਸ ਤਰ੍ਹਾਂ ਦੀ ਪਰਸਨੈਲਿਟੀ ਸੀ ਕਿ ਬਾਰ ਬਾਰ ਤੁਸੀਂ ਕੁਛ ਨਾ ਕੁਛ ਪੁੱਛਦੇ ਹੋ, ਟੋਕਦੇ ਹੋ, ਸਰਕਾਸਟਿਕ ਬੜੇ ਹੋ, ਤਾਂ ਉਹਨਾਂ ਨੇ ਛੁਪਾਉਣਾ ਸ਼ੁਰੂ ਕਰਤਾ ਕਿ ਹਾਏ ਇਹਨੂੰ ਬੁਰਾ ਲੱਗੇਗਾ, ਚਲੋ ਛੁਪਾ ਲਓ। ਸੋ ਮੈਨੀ ਟਾਈਮਸ ਕਈ ਚੀਜ਼ਾਂ ਜਿਹੜੀਆਂ, ਗਿਲਾ ਇਹ ਹੁੰਦਾ ਕਿ ਉਹ ਅਗਰ ਮੈਂ ਦੱਸਦਾ ਤੇ ਹੁੰਦਾ, ਜਾਂ ਲੇਡੀ ਕਹਿੰਦੀ ਹੈ ਕਿ ਜੇ ਮੈਂ ਤਾਂ ਛੁਪਾਉਂਦੀ ਹਾਂ ਕਿਉਂਕਿ ਜੇ ਮੈਂ ਦੱਸ ਦਿੰਦੀ ਤਾਂ ਮੈਨੂੰ ਉਹਨਾਂ ਨੇ ਡਾਂਟਣਾ ਸੀ ਜਾਂ ਉਹਨਾਂ ਨੂੰ ਬਹੁਤ ਬੁਰਾ ਲੱਗਣਾ ਸੀ। ਸੋ ਛੁਪਾਉਂਦਾ ਵੀ ਬੰਦਾ ਤਾਂ ਹੈ ਕਿਉਂਕਿ ਦੂਜੇ ਪਾਸੇ ਦਾ ਰਿਐਕਸ਼ਨ ਇਹ ਹੈ ਕਿ ਉਹ ਔਖਾ ਹੋਏਗਾ ਬੰਦਾ, ਜੇ ਤੁਸੀਂ ਔਖੇ ਨਹੀਂ ਹੋਵੋਗੇ ਤਾਂ ਛੁਪਾਏਗਾ ਨਹੀਂ। ਸੋ ਇਹ ਉਹੀ ਗੱਲ ਹੋ ਗਈ ਕਿ ਪਹਿਲੇ ਕਿਹੜੀ ਚੀਜ਼ ਆਈ ਹੈ, ਪਰ ਹੁਣ ਅਗਰ ਇਹ ਸਾਈਕਲ ਬ੍ਰੇਕ ਕਰਨਾ ਹੈ ਤਾਂ ਕਿਵੇਂ ਕਰਨਾ ਹੈ। ਉਹ ਬੜੀਆਂ ਸਾਰੀਆਂ ਟਿਪਸ ਅਸੀਂ ਤੁਹਾਨੂੰ ਪਹਿਲੇ ਦੇ ਚੁੱਕੇ ਹਾਂ, ਜਿਹੜੇ ਬਾਰ ਬਾਰ ਬੋਲਣ ਵਾਲੀ ਗੱਲ ਹੈ, ਤੁਹਾਨੂੰ ਆਪਣੇ ਗੁੱਸੇ 'ਤੇ ਕੰਟਰੋਲ ਕਰਨਾ ਪਏਗਾ। ਔਰ ਗੁੱਸੇ ਦੀ ਘੜੀ ਦੇ ਵਿੱਚ ਇਹ ਯਾਦ ਆਪਣੇ ਆਪ ਨੂੰ ਬਾਰ ਬਾਰ ਪ੍ਰੈਕਟਿਸ ਹੈ, ਪ੍ਰੈਕਟਿਸ ਯਾਦ ਕਰਾਉਣਾ ਪਏਗਾ ਕਿ ਮੈਂ ਰਾਈਟ ਜਾਂ ਰੋਂਗ ਦੇ ਵਿੱਚ ਨਹੀਂ ਪੈਣਾ, ਪਰ ਇਸ ਵੇਲੇ ਮੈਂ ਗੁੱਸੇ ਹਾਂ, ਮੈਂ ਇਹਨੂੰ ਸ਼ਾਂਤ ਹੋ ਜਾਂਦਾ, ਫਿਰ ਮੈਂ ਕਰਾਂਗੀ ਗੱਲ। ਔਰ ਜਿਹੜਾ ਛੁਪਾ ਰਿਹਾ ਉਹ ਜ਼ਰੂਰ ਸਮਝੇ ਕਿ ਉਹ ਕਿਸੇ ਦਾ ਭਲਾ ਨਹੀਂ ਹੈ, ਇੱਕ ਰਿਲੇਸ਼ਨਸ਼ਿਪ ਦੇ ਵਿੱਚ ਉਹੀ ਚੀਜ਼ ਉਹ ਛੁਪਾ ਕੇ ਕੁਛ ਕਰ ਰਹੀ ਹੋਏ, ਸੋਚ ਕੇ ਦੇਖੋ ਉਹ ਛੁਪਾ ਕੇ ਕੁਛ ਕਰ ਰਹੀ ਹੋਏ ਤਾਂ ਤੁਹਾਨੂੰ ਕਿੰਨਾ ਬੁਰਾ ਲੱਗੇਗਾ। ਔਰ ਅਗਰ ਬੁਰਾ ਲੱਗੇਗਾ ਤੁਸੀਂ ਤਾਂ ਸ਼ਾਇਦ ਉਸੇ ਵੇਲੇ ਖੂਬ ਹੰਗਾਮਾ ਕਰ ਸਕਦੇ ਹੋ, ਪਰ ਕੁੜੀ ਨੇ ਨਾ ਹੰਗਾਮਾ ਕੀਤਾ, ਉਹ ਓਵਰ ਦਾ ਈਅਰਸ ਜਿਹੜੀ ਹੈ ਉਹ ਟਰਨ ਇਨ ਟੂ ਨੈਗਿੰਗ। ਸੋ ਇੱਕ ਦੂਜੇ ਦੀ ਗੱਲ ਸਮਝੋ, ਇੱਕ ਦੂਜੇ ਦੀ ਪੋਜੀਸ਼ਨ ਨੂੰ ਸਮਝੋ ਕਿ ਉਹਨੇ ਇੰਝ ਕਿਉਂ ਕੀਤਾ। ਉਹੀ ਜਿਸ ਤਰ੍ਹਾਂ ਮਨੀ ਜੀ ਨੇ ਕਿਹਾ ਕਿ ਰਿਐਕਸ਼ਨ ਨੂੰ ਦੇਖ ਕੇ ਕਿ ਅਗਰ ਇਹ ਕਰ ਰਹੀ ਹੈ ਤਾਂ ਕਿਤੇ ਇਸ ਤਰ੍ਹਾਂ ਦਾ ਨਹੀਂ ਹੈ ਕਿ ਮੈਂ ਕੁਛ ਕੰਟਰੀਬਿਊਟ ਕੀਤਾ, ਜਾਂ ਇਹ ਕਰ ਰਿਹਾ ਤਾਂ ਕੋਈ ਐਸੀ ਗੱਲ ਤਾਂ ਨਹੀਂ ਕਿ ਮੇਰੇ ਇਸ ਤਰੀਕੇ ਕਰਕੇ ਹੋ ਰਿਹਾ। ਉਹ ਅਗਰ ਅਸੀਂ ਸੋਚ ਲਾਂਗੇ, ਆਈ ਥਿੰਕ ਬਹੁਤ ਆਸਾਨੀ ਨਾਲ ਇਸ
सिलसिला सुधर जाएगा एंड आई एम होपिंग कि तुसी जरूर सानू एयर फीडबैक दोगे कि तुसी हुन स्प्रिंग क्लीनिंग वाकन एक नवी गड्डी जड़ी है इस मैरिड लाइफ दी शुरू कीती है। सारे नू अगेन रिमाइंड करा रही हूँ स्प्रिंग क्लीनिंग कल वास्ते सारी तरह की स्प्रिंग क्लीनिंग दे टिप्स भी देने हैं। तुसी तुहानू की लगता है तुहाडे वास्ते की इंपॉर्टेंट सी, गो टू योर हाउस, गो टू योर रूम, कोने कोने ते चल के देखो एंड जरूर कल शेयर करो। अज वास्ते इन्ना ही, सत श्री अकाल।